ਧੁਨੀ ਵਿੱਚ ਅੰਦਰ ਗਿਆ ਏ ਕੰਮ। ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਣੀ। ਸ਼ਿਨ ਸ਼ਿਨ ਔਤ ਬਿਹਾਤ ਹੈ ਜੋ ਪਾਣੀ। ਹਰ ਗੁਣ ਕਾਹੇ ਨੰਗਾ ਬਈ ਮੂਰਖ ਅਗਿਆਨਾ। ਝੂਠੇ ਲਾਲਚ ਲੱਗ ਕੇ ਨਹਿ ਮਰਨ ਪਛਾਨਾ। ਅਜੂ ਕਛ ਬਿਗਰਿਓ ਨਹੀਂ ਜੋ ਪ੍ਰਭ ਗੁਣ ਗਾਵੈ। ਬਹੁ ਨਾਨਕ ਤੈ ਭਜਨ ਤੇ ਨਿਰਭੈ ਪਦ ਪਾਵੈ। ਗੁਰਮੁਖ ਪਰਿਵਾਰ ਵੱਲੋਂ ਆਤਮ ਕਲਿਆਣਤਾ ਵਾਸਤੇ ਸੱਚੇ ਪਾਤਸ਼ਾਹ ਆਪਣੇ ਗ੍ਰਹਿ ਵਿਖੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਗੁਰਬਾਣੀ ਗਾਵੋ ਭਾਈ ਇਹ ਸਫਲ ਸਦਾ ਸੁਖਦਾਈ ਦੇ ਮਹਾਂਵਾਕਾਂ ਅਨੁਸਾਰ ਸੱਚੇ ਪਾਤਸ਼ਾਹ ਧੁਰ ਕੀ ਬਾਣੀ ਅਲਾਹੀ ਬਾਣੀ ਦੇ ਜਾਪ ਆਰੰਭ ਕਰਾਏ ਸਨ ਸਤਿਗੁਰੂ ਜੀ। ਸੰਪੂਰਨਤਾ ਤੋਂ ਉਪਰੰਤ ਗੁਰਮੁਖ ਪਰਿਵਾਰ ਵੱਲੋਂ ਸੱਚੇ ਪਾਤਸ਼ਾਹ ਆਪ ਜੀ ਦੀ ਪਾਵਨ ਹਜ਼ੂਰੀ ਅੰਦਰ ਆਪ ਜੀ ਦੇ ਮਹਾਂਵਾਕ ਹਨ। ਕਲਯੁਗ ਮੈਂ ਕੀਰਤਨ ਪ੍ਰਧਾਨਾ ਬੋਲੇ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਸਰਬੱਤ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ੀ ਫਤਿਹ ਨਾਲ ਸਾਂਝ ਪਾਈਏ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਸੰਗਤੀ ਰੂਪ ਦੇ ਵਿੱਚ ਸਾਡੇ ਸਤਿਕਾਰਯੋਗ ਵੀਰ ਸਰਦਾਰ ਸੁਖਦੇਵ ਸਿੰਘ ਜੀ, ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਪਹਿਲਾਂ ਹੀ ਦੱਸਿਆ ਹੈਗਾ ਮੇਰੇ ਵੀਰ ਨੇ ਬਈ ਸਾਨੂੰ ਜਿਹੜਾ ਹੈ ਇੱਕ ਫੋਨ ਆਇਆ ਫਾਇਰ ਸਾਡੀ ਬ੍ਰਾਂਚ ਦੇ ਵਿੱਚ ਕਿ ਇੱਕ ਜਿਹੜਾ ਹੈ ਅੱਗ ਲੱਗ ਗਈ ਹੈ ਕਿਸੇ ਫੈਕਟਰੀ ਦੇ ਵਿੱਚ। ਸਾਡੇ ਜਿਹੜੇ ਜੁਝਾਰੂ ਵੀਰ ਨੇ, ਜਿਹੜੇ ਫਾਇਰਮੈਨ ਨੇ ਜਾਂ ਫਾਇਰ ਬ੍ਰਾਂਚ ਦੇ ਵਿੱਚ ਜਿਹੜੇ ਜੁਝਾਰੂ ਵੀਰ ਹੁੰਦੇ ਨੇ, ਇਹ ਮੈਂ ਦੇਖਿਆ ਵੀ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਉਸੇ ਹੀ ਸਮੇਂ ਜਿਹੜੇ ਨੇ ਉਸ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਸਰਦਾਰ ਸੁਖਦੇਵ ਸਿੰਘ ਜੀ ਜਿਹਦੀ ਅੰਤਮ ਅਰਦਾਸ ਵਿੱਚ ਸ਼ਾਮਿਲ ਹੋਣ ਲਈ ਇਕੱਤਰ ਹੋਏ ਹਾਂ। ਬੜੀ ਵੱਡੀ ਦੁੱਖ ਦੀ ਘੜੀ ਹੈ। ਇਸ ਦੁੱਖ ਨੂੰ ਜੁਗੋ ਜੁਗ ਅਟਲ ਚਵਲ ਸ਼ਤਰ ਤਖ ਤੇ ਮਾਲਕ ਹਾਜ਼ਰ ਨਾਜ਼ਰ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਦੁਖੀ ਪਰਿਵਾਰ ਦਾ ਦੁੱਖ ਵੰਡਾਉਣ ਆਈ ਸਮੁੱਚੀ ਸਤਸੰਗ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਫਰੀਦਾ ਦਰਿਆਵੇ ਕੰਨੇ ਸਾਹਿਬ ਜੀ ਹਾਜ਼ਰ ਜੀ ਬੈਠੀ ਸਤਸੰਗ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਡੇ ਅੱਜ ਬੜੀ ਦੁੱਖ ਦੀ ਘੜੀ ਜੋ ਕਿ ਇਹ ਹੈ, ਔਰ ਵੱਡੀ ਗਿਣਤੀ 'ਚ ਏਰੀਏ ਸਰਪੰਚ ਸਾਹਿਬ, ਮੈਂਬਰ ਸਾਹਿਬ ਆ, ਨਗਰ ਨਿਗਮ ਦੇ ਮੇਅਰ ਸਾਹਿਬ, ਕਮਿਸ਼ਨਰ ਸਾਹਿਬ ਦੇ ਸਮੁੱਚੇ ਸਟਾਫ, ਔਰ ਸਾਡੇ ਬਿਜਲੀ ਬੋਰਡ ਦੇ ਮੁਲਾਜ਼ਮ ਅਫੀਸਰ ਸਾਹਿਬਾਨ, ਔਰ ਉੱਧਰ ਹਜ਼ੂਰੀ ਵਿੱਚ ਅਤੇ ਸ਼ਹੀਦ ਸੁਖਦੇਵ ਸਿੰਘ ਜੀ ਦੀ ਅੰਤਿਮ ਅਰਦਾਸ ਵਿੱਚ ਸ਼ਾਮਿਲ ਸਮੁੱਚੀ ਸਾਧ ਸੰਗਤ ਜੀਓ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਸ਼ਹੀਦੀ ਭਰੀ ਅਰਦਾਸ ਵਿੱਚ ਹਰ ਇੱਕ ਦੇ ਅੰਦਰੋਂ ਅਰਦਾਸ ਨਿਕਲੀ ਹੈ ਕਿ ਸੱਚੇ ਪਾਤਸ਼ਾਹ ਇਸ ਪਰਿਵਾਰ ਨੂੰ ਆਸ਼ੀਰਵਾਦ ਦਿਓ ਤਾਂ ਕਿ ਇਹ ਇਸ ਦੁੱਖ ਦੀ ਘੜੀ 'ਚੋਂ ਅੱਗੇ ਵੱਧ ਸਕੇ। ਨਗਰ ਨਿਗਮ ਦੇ ਕਿਸੇ ਮੁਲਾਜ਼ਮ ਦੀ ਗਈ ਹੈ, ਕਿਸੇ ਨਾ ਕਿਸੇ ਪਰਿਵਾਰ 'ਚ ਇੱਕ ਜੀਵ ਹੈ, ਪਰ ਉਹ ਪਰਿਵਾਰ ਇਹ ਜਾਣਦਾ ਕਿ ਬਾਕੀ ਦਾ ਸਮਾਂ ਕਿਸ ਤਰ੍ਹਾਂ ਨਿਕਲਣਾ। ਆਪਾਂ ਇਸ ਗੱਲ ਦੇ ਵੀ ਧਾਰਨੀ ਹੈ ਕਿ ਸਮਾਂ, ਸਥਾਨ, ਵਿਧੀ ਇਹ ਚੀਜ਼ਾਂ ਮੁਕਰਰ ਨੇ, ਕਿਸ ਤਰ੍ਹਾਂ ਹੋਣੀਆਂ। ਕਿ ਬਹੁਤ ਹੀ ਪਿਆਰੇ ਕਰਕੇ ਵੀ ਸ਼ਹੀਦ ਸੁਖਦੇਵ ਸਿੰਘ ਨੂੰ ਆਪਣੇ ਵੱਲੋਂ ਸਮੂਹ ਸੰਗਤ ਵੱਲੋਂ ਜਿੱਥੇ ਸ਼ਰਧਾ ਸਤਿਕਾਰ ਭੇਟਣਾ, ਇੱਥੇ ਆਈ ਸੰਗਤ ਦਾ ਪਰਿਵਾਰ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਜੋ ਤੁਸੀਂ ਅੱਜ ਵਰਕਿੰਗ ਡੇ ਦੇ ਬਾਵਜੂਦ ਐਡੀ ਵੱਡੀ ਗਿਣਤੀ ਦੇ ਵਿੱਚ ਪਹੁੰਚ ਕੇ ਪਰਿਵਾਰ ਦਾ ਦੁੱਖ ਬਤਾਇਆ, ਕਿਰਦਾਰ ਕੀਤਾ ਹੈ। ਸਮੂਹ ਸੰਗਤਾਂ ਦਾ ਪਰਿਵਾਰ ਵੱਲੋਂ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ।
ਜਬ ਰਚਨਾ ਸਚੁਗ ਜਾਨ ਲਿਓ ਰਵੀਤ ਰਾਜ ਰਾਣੀ ਰੇ ਹਰ ਕਿਸੇ ਜੋ ਹਰ
ਝੂਠੇ ਲਾਲਚ ਲੱਗ ਕੇ ਨਹਿ ਮਰਨ ਪਛਾਨਾ ਅਜੂੰ ਕਛ ਬਿਗਰਿਓ ਨਹੀਂ ਜੋ ਪ੍ਰਭ ਗੁਣ ਗਾਵੈ ਬਹੁ ਨਾਨਕ ਤੈ ਭਜਨ ਤੇ ਨਿਰਭੈ ਬਲ ਪਾਵੈ ਅਸਾਂ ਵੀ ਉੱਥੇ ਜਾਣਾ ਸਤਿ ਸ਼੍ਰੀ ਅਕਾਲ।
ਤੇਰਾ ਹੁਕਮ ਤੇਰੇ ਤਿਉਂ ਹੋਵਣਾ। ਕਹਿੰਦੇ ਦੁਬਧਾ ਵਾਲੀ ਮੰਤਨ ਜਿਹੜੀ ਵਿਚਾਰ ਆ ਉਹ ਅੰਦਰੋਂ ਤਾਂ ਨਿਕਲਦੀ ਹੈ ਜਦੋਂ ਅਸੀਂ ਪਰਮੇਸ਼ੁਰ ਦੇ ਨਾਮ ਨੂੰ ਵਾਕਈ ਰਸਨਾ ਦੇ ਨਾਲ ਜਪਣਾ ਸਿੱਖ ਜਾਂਦੇ ਹਾਂ ਗੁਰਮੁਖ ਪਿਆਰਿਓ। ਫਿਰ ਸਾਹਿਬ ਫਰਮਾਉਣਾ ਕਰਦੇ ਆ, ਜੋ ਤੇਰੇ ਰੰਗ ਰੱਤੇ ਸੇ ਜੋਨ ਨਾ ਜੋਬਣਾ। ਅਤੇ ਪੰਜਵੇਂ ਪਾਤਸ਼ਾਹ ਜੀ ਕਹਿੰਦੇ ਜਿਸ ਤਰ੍ਹਾਂ ਪਾਵਨ ਪਵਿੱਤਰ ਸ਼ਲੋਕ ਅੰਦਰ ਸਾਨੂੰ ਜੀਵਨ ਦਾ ਸੱਚ ਸਮਝਾ ਰਹੇ ਹਨ, ਇਸੇ ਤਰ੍ਹਾਂ ਪ੍ਰੈਕਟੀਕਲੀ ਇੱਕ ਵਾਰੀ ਆਪਣੇ ਗੁਰਸਿੱਖ ਪਿਆਰਿਆਂ ਨੂੰ ਭਾਣੇ ਦੀ ਵਿਚਾਰ ਸਮਝਾ ਰਹੇ ਸੀ। ਭਾਣਾ ਵੀ ਜਿਹੜਾ ਨਾਮ ਜਪਣ ਵਾਲਾ ਗੁਰਮੁਖ ਪਿਆਰਾ ਨਾ, ਜਿਹਦਾ ਮਨ ਨਾਮ ਰੰਗ ਦੇ ਵਿੱਚ ਰੰਗਿਆ ਹੋਇਆ ਨਾ, ਪੰਜਵੇਂ ਪਾਤਸ਼ਾਹ ਜੀ ਆਪਣੇ ਗੁਰਸਿੱਖ ਪਿਆਰਿਆਂ ਨੂੰ ਭਾਣੇ ਦੀ ਬਾਬਤ ਸਮਝਾ ਰਹੇ ਨੇ। ਇੱਕ ਵਾਰੀ ਕਹਿੰਦੇ ਭਾਣਾ ਨਾਮ ਜਪਣ ਵਾਲਾ ਜਿਹੜਾ ਨਾਮ ਰੰਗ ਦੇ ਵਿੱਚ ਰੰਗਿਆ ਹੋਇਆ ਨਾ, ਉਹ ਗੁਰਸਿੱਖ ਭਾਣੇ ਨੂੰ ਸਮਝਦਾ ਅਤੇ ਉਹੀ ਭਾਣਾ ਮੰਨਣਾ ਸਿੱਖ ਜਾਂਦਾ। ਭਾਵੇਂ ਕਹਿੰਦੇ ਕਿੰਨਾ ਵੀ ਉਹਦੇ ਜੀਵਨ ਦੇ ਵਿੱਚ ਦੁੱਖ ਦਾ ਸਮਾਂ ਆ ਜਾਵੇ ਪਰ ਉਹ ਕਦੇ ਪਰਮੇਸ਼ਰ ਨੂੰ ਉਲਾਂਭੇ ਨਹੀਂ ਦਿੰਦਾ, ਕਦੇ ਵੀ ਉਸ ਨੂੰ ਫਿੱਕਾ ਬੋਲ ਨਹੀਂ ਬੋਲਦਾ, ਉਹ ਉਸ ਦੇ ਦਿੱਤੇ ਹੋਏ ਕਰਨੀ ਨੂੰ ਸੱਚ ਕਰਕੇ ਮੰਨਦਾ, ਸੱਚ ਕਰਕੇ ਸਾਹਿਬ ਦੇ ਹੁਕਮ ਨੂੰ। ਅਤੇ ਗੁਰਮੁਖ ਪਿਆਰਿਓ ਕਹਿੰਦੇ ਉਹਨਾਂ ਗੁਰਸਿੱਖ ਪਿਆਰਿਆਂ ਦੇ ਵਿੱਚੋਂ ਨਾ ਇੱਕ ਸਿੱਖ ਉੱਠ ਕੇ ਖੜਾ ਹੋਇਆ ਅਤੇ ਸਤਿਗੁਰੂ ਜੀ ਦੇ ਅੱਗੇ ਬੇਨਤੀ ਕਰਨ ਲੱਗਿਆ, ਸੱਚੇ ਪਾਤਸ਼ਾਹ ਇਹੋ ਜਿਹਾ ਕੋਈ ਸਿੱਖ ਹੋ ਸਕਦਾ ਜਿਹੜਾ ਦੁੱਖ ਦੇ ਵੇਲੇ ਜੀਵਨ ਦੇ ਵਿੱਚ ਦੁੱਖ ਦਾ ਸਮਾਂ ਹੋਵੇ ਅਤੇ ਉਹ ਵੈਰਾਗ ਨਾ ਕਰੇ, ਉਹ ਪਰਮੇਸ਼ੁਰ ਨੂੰ ਉਲਾਂਭਾ ਨਾ ਦੇਵੇ। ਅਤੇ ਗੁਰਮੁਖ ਪਿਆਰਿਓ ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ ਆਖਿਆ ਸੀ ਵੀ ਭਾਈ ਤੂੰ ਵਾਕਈ ਦੇਖਣਾ ਚਾਹੁੰਦਾ। ਕਹਿੰਦੇ ਸੱਚੇ ਪਾਤਸ਼ਾਹ ਮੈਂ ਦੇਖਣਾ ਚਾਹੁੰਦਾ ਵੀ ਇਹੋ ਜਿਹੇ ਸਿੱਖ ਹੈਗੇ ਨੇ। ਅਤੇ ਉਹਨਾਂ ਨੇ ਫਿਰ ਨਾ ਆਖਿਆ ਸੀ ਵੀ ਇੰਨੇ ਦਿਨ ਰਹਿੰਦੇ ਨੇ, ਜੇ ਤੂੰ ਭਾਣੇ ਦੀ ਖੇਡ ਦੇਖਣੀ ਹੈ ਨਾ ਤਾਂ ਗੁਜਰਾਤ ਸਟੇਟ ਦੇ ਵਿੱਚ ਇੱਕ ਪਿੰਡ ਹੈ, ਉੱਥੇ ਸਾਡਾ ਸਿੱਖ ਰਹਿੰਦਾ ਭਾਈ ਭਿਖਾਰੀ, ਉਹਦੇ ਘਰ ਪਹੁੰਚ ਜਾ ਅਤੇ ਇੰਨੇ ਦਿਨ ਰਹਿੰਦੇ ਆ, ਫਲਾਣੇ ਦਿਨ ਤੋਂ ਪਹਿਲਾਂ ਪਹਿਲਾਂ ਉੱਥੇ ਪਹੁੰਚ ਜਾ ਅਤੇ ਤੈਨੂੰ ਭਾਣੇ ਬਾਰੇ ਪਤਾ ਲੱਗ ਜਾਵੇਗਾ, ਗਿਆਨ ਹੋ ਜਾਵੇਗਾ। ਅਤੇ ਗੁਰਮੁਖ ਪਿਆਰਿਓ ਇਸੇ ਤਰ੍ਹਾਂ ਉਹ ਗੁਰਸਿੱਖ ਪਿਆਰਾ ਦੱਸੇ ਹੋਏ ਨਗਰ ਦੇ ਵਿੱਚ ਪਹੁੰਚਿਆ ਅਤੇ ਨਗਰ ਦੇ ਬਾਹਰ ਨਾ ਉਹ ਭਾਈ ਭਿਖਾਰੀ ਦਾ ਘਰ ਪੁੱਛਦਾ ਨਗਰ ਵਾਲਿਆਂ ਤੋਂ ਬਈ ਮੈਂ ਭਾਈ ਭਿਖਾਰੀ ਦੇ ਘਰੇ ਜਾਣਾ। ਹੁਣ ਭਾਈ ਭਿਖਾਰੀ ਦੇ ਘਰੇ ਨਾ ਉਹਦੇ ਲੜਕੇ ਦਾ ਵਿਆਹ ਦਾ ਦਿਨ ਰੱਖਿਆ ਹੋਇਆ ਸੀ, ਖੁਸ਼ੀ ਵਾਲਾ ਸਮਾਗਮ, ਅਤੇ ਜਿਹਤੋਂ ਘਰ ਪੁੱਛਿਆ
ਅਡਰੈਸ ਪੁੱਛਿਆ, ਉਹ ਪੁੱਛਦਾ ਕਹਿੰਦਾ ਵੀ ਗੁਰਮੁਖ ਪਿਆਰੇ ਹੋ ਤੁਸੀਂ, ਉਸਦੇ ਲੜਕੇ ਦਾ ਵਿਆਹ ਵਾ, ਵਿਆਹ ਦੇ ਵਿੱਚ ਸ਼ਾਮਿਲ ਹੋਣ ਲਈ ਆਏ ਹੋਵੋਗੇ ਤੁਸੀਂ। ਹੁਣ ਉਹ ਗੁਰਸਿੱਖ ਸੋਚਦਾ ਵੀ ਇੱਥੇ ਵਿਆਹ ਰੱਖਿਆ ਹੋਇਆ ਹੈ ਤੇ ਇੱਥੇ ਭਾਣੇ ਵਾਲੀ ਕਿਹੜੀ ਗੱਲ ਹੋ ਸਕਦੀ ਆ। ਭਾਣਾ ਤਾਂ ਦੁੱਖ ਦੇ ਵਿੱਚ ਮੰਨਿਆ ਜਾਂਦਾ ਨਾ, ਉਹਦੇ ਮਨ ਦੇ ਵਿੱਚ ਸ਼ੰਕਾ ਹੋਰ ਡੂੰਘਾ ਹੋ ਗਿਆ। ਤੇ ਗੁਰਮੁਖ ਪਿਆਰਿਓ ਆਖਣ ਲੱਗਾ, ਭਾਈ ਚਾਹੇ ਉਹਦੇ ਲੜਕੇ ਦਾ ਵਿਆਹ ਹੈ, ਤੂੰ ਮੈਨੂੰ ਉਹਦੇ ਘਰੇ ਲੈ ਕੇ ਚੱਲ ਭਾਈ ਭਿਖਾਰੀ ਦੇ। ਭਾਈ ਭਿਖਾਰੀ ਦੇ ਘਰੇ ਲੈ ਗਿਆ, ਉਹ ਗੁਰਸਿੱਖ ਜੀ ਤੋਂ ਪਤਾ ਪੁੱਛਿਆ ਸੀ। ਤੇ ਗੁਰਮੁਖ ਪਿਆਰਿਓ ਪੰਜਵੇਂ ਪਾਤਸ਼ਾਹ ਦਾ ਗੁਰਸਿੱਖ ਪਿਆਰਾ ਜਾ ਕੇ ਦੇਖਦਾ, ਵਾਕਈ ਘਰ ਦੇ ਵਿੱਚ ਸ਼ਾਮਿਆਨੇ ਲੱਗੇ ਹੋਏ ਨੇ, ਹਲਵਾਈ ਕਾਰੀਗਰ ਵਗੈਰਾ ਲੱਗੇ ਹੋਏ ਨੇ, ਤਰ੍ਹਾਂ ਤਰ੍ਹਾਂ ਦੇ ਪਦਾਰਥ ਤਿਆਰ ਹੋ ਰਹੇ ਨੇ, ਸ਼ਗਨਾਂ ਦੇ ਗੀਤ ਗਾਏ ਜਾ ਰਹੇ ਨੇ ਮਾਤਾਵਾਂ ਭੈਣਾਂ ਵੱਲੋਂ। ਤੇ ਉਹਦੇ ਮਨ ਦੇ ਵਿੱਚ ਇਹੀ ਗੱਲ ਘਰ ਗਈ ਵੀ ਇੱਥੇ ਭਾਣਾ ਕਿਵੇਂ ਪਤਾ ਲੱਗ ਸਕਦਾ, ਇੱਥੇ ਤੇ ਖੁਸ਼ੀ ਦਾ ਸਮਾਗਮ ਹੈ, ਖੁਸ਼ੀਆਂ ਮਨਾਈਆਂ ਜਾ ਰਹੀਆਂ, ਸੱਚੇ ਪਾਤਸ਼ਾਹ ਨੇ ਮੈਨੂੰ ਇੱਥੇ ਭੇਜ ਦਿੱਤਾ। ਕਹਿੰਦੇ ਪੁੱਛਦਾ ਵੀ ਮੈਂ ਭਾਈ ਭਿਖਾਰੀ ਜੀ ਨੂੰ ਮਿਲਣਾ, ਰਿਸ਼ਤੇਦਾਰਾਂ ਤੋਂ ਪੁੱਛਦਾ ਹੈ ਜਿਹੜੇ ਘਰ ਦੇ ਵਿੱਚ ਸਾਰੇ ਖੁਸ਼ੀਆਂ ਮਨਾਉਣ ਤੇ ਲੱਗੇ ਹੋਏ ਸੀ, ਮੈਂ ਭਾਈ ਭਿਖਾਰੀ ਜੀ ਨੂੰ ਮਿਲਣ ਆਇਆ, ਪੰਜਵੇਂ ਪਾਤਸ਼ਾਹ ਨੇ ਭੇਜਿਆ ਮੈਨੂੰ। ਤੇ ਉਹ ਜਿਨ੍ਹਾਂ ਤੋਂ ਪੁੱਛਿਆ ਸੀ ਆਖਣ ਲੱਗੇ, ਭਾਈ ਭਿਖਾਰੀ ਜੀ ਕੱਲ੍ਹ ਦੇ ਨਾ ਪਿਛਲੇ ਕਮਰੇ ਦੇ ਵਿੱਚ ਬੈਠੇ ਨੇ, ਕਿਸੇ ਨਾਲ ਬਹੁਤੀ ਗੱਲ ਨਹੀਂ ਕਰਦੇ, ਭਜਨੀਕ ਮਨ ਵਾਲੇ ਸਨ, ਨਾਮ ਜਪਣ ਵਾਲੇ ਸਨ, ਬਹੁਤਾ ਕਿਸੇ ਨਾਲ ਬੋਲਦੇ ਨਹੀਂ ਸੀ। ਤੇ ਗੁਰਮੁਖ ਪਿਆਰਿਓ ਆਖਣ ਲੱਗੇ ਵੀ ਪਿਛਲੇ ਕਮਰੇ ਦੇ ਵਿੱਚ ਬੈਠੇ ਨੇ, ਜੇ ਤੁਸੀਂ ਮਿਲਣਾ ਤਾਂ ਉਹਨਾਂ ਨੂੰ ਉੱਥੇ ਜਾ ਕੇ ਮਿਲ ਲਵੋ। ਤੇ ਉਹ ਗੁਰਸਿੱਖ ਪਿਆਰਾ ਜਦੋਂ ਭਾਈ ਭਿਖਾਰੀ ਜੀ ਦੇ ਕਮਰੇ ਦੇ ਵਿੱਚ ਗਿਆ ਤੇ ਜਾ ਕੇ ਕਹਿੰਦੇ ਦੇਖਦਾ ਕੀ ਆ, ਭਾਈ ਭਿਖਾਰੀ ਜੀ ਨਾ ਪੁਰਾਣੇ ਪਾਟੇ ਹੋਏ ਤੱਪੜਾਂ ਨੂੰ ਗੰਢਣ ਲੱਗੇ ਹੋਏ ਸੀ, ਸਿਉਣ ਲੱਗੇ ਹੋਏ ਸੀ, ਟਾਕੀਆਂ ਲਾ ਰਹੇ ਸੀ ਤੱਪੜਾਂ ਨੂੰ ਪੁਰਾਣਿਆਂ ਨੂੰ। ਤੇ ਗੁਰਮੁਖ ਪਿਆਰਿਓ ਜਾ ਕੇ ਫਤਿਹ ਬੁਲਾਈ ਤੇ ਭਾਈ ਭਿਖਾਰੀ ਜੀ ਨੂੰ ਪੁੱਛਦੇ ਨੇ, ਗੁਰਮੁਖ ਪਿਆਰਿਓ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਦਾ ਸਮਾਗਮ ਹੈ, ਤੁਹਾਡੇ ਲੜਕੇ ਦੀ ਸ਼ਾਦੀ ਹੈ, ਬੇਟੇ ਦਾ ਵਿਆਹ ਹੈ, ਤੇ ਆ ਤੁਸੀਂ ਪੁਰਾਣੇ ਤੱਪੜ ਗੰਢ ਰਹੇ ਹੋ, ਇਹਨਾਂ ਨੂੰ ਟਾਕੀਆਂ ਲਾ ਰਹੇ ਹੋ, ਇਹ ਕਿਉਂ? ਕਹਿੰਦੇ ਭਾਈ ਭਿਖਾਰੀ ਜੀ ਆਖਣ ਲੱਗੇ, ਇਹ ਕੱਲ੍ਹ ਨੂੰ ਨਾ ਫਿਰ ਕੰਮ ਆਉਣੇ ਨੇ ਆਪਣੇ, ਇਹ ਕੰਮ ਆਉਣੇ ਨੇ ਕੱਲ੍ਹ ਨੂੰ, ਇਹਨਾਂ ਦੀ ਲੋੜ ਪੈਣੀ ਹੈ। ਹੈਰਾਨ ਹੋ ਗਿਆ ਸੁਣ ਕੇ, ਕੱਲ੍ਹ ਨੂੰ ਲੋੜ ਪੈਣੀ ਹੈ, ਘਰ ਦੇ ਵਿੱਚ ਤਾਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ, ਬਸ ਕਹਿੰਦੇ ਉਸ ਮਾਲਕ ਦਾ ਹੁਕਮ ਹੀ ਐਸਾ ਹੈ, ਕਿਉਂਕਿ ਆਤਮਕ ਸ਼ਕਤੀ ਦੇ ਮਾਲਕ ਸੀ।
ਸਤਨਾਮ ਵਾਹਿਗੁਰੂ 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 ਤੀਨੇ ਤਾਪ ਨਿਵਾਰਨ ਹਾਰਾ ਦੁੱਖ ਹੰਤਾ ਸੁਖ ਰਾਸ ਤੰਕੂ ਬਿਗਰ ਨਾ ਕੂ ਲਾਗੈ ਜਾਂ ਕੀ ਪ੍ਰਭ ਆਗੈ ਅਰਦਾਸ ਅਰਦਾਸ ਇੱਕ ਓਅੰਕਾਰ ਵਾਹਿਗੁਰੂ ਜੀ ਕੀ ਫਤਿਹ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰਗੈ ਗੁਰੂ ਨਾਨਕ ਨੇ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਜੀ ਸਹਾਏ ਅਰਦਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰ ਰਾਏ ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ ਤੇਗ ਬਹਾਦਰ ਸਿਮਰੀਐ ਘਰ ਨੌ ਨਿਤ ਆਵੈ ਧਾਈ ਸਭ ਥਾਈ ਹੁਣਾਂ ਜੀ ਸਹਾਏ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸਰਬੰਸ ਦਾਨੀ ਦਸਮੇਸ਼ ਪਿਤਾ ਸਭ ਥਾਈ ਹੁਣਾਂ ਜੀ ਸਹਾਏ ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਆਤਮਿਕ ਜੋਤ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦਿਦਾਰਿਆਂ ਦਾ ਧਿਆਨ ਕਰਕੇ ਖੋਲੋ ਜੇ ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ ਚਾਲੀਆਂ ਮੁਕਤਿਆਂ ਹੱਠੀਆਂ ਜੱਪੀਆਂ ਸਤੀਆਂ ਜਿਨ੍ਹਾਂ ਨੇ ਤੇਰਾ ਨਾਮ ਜਪਿਆ ਵੰਡ ਕੇ ਛਕਿਆ ਦੇਖ ਚਲਾਈ ਤੇਗ ਵਾਹੀ ਦੇਖ ਕੇ ਆਂਡਟ ਕੀਤਾ ਤਿਨਾਂ ਪਿਆਰਿਆਂ ਸਤਿਆਰਿਆਂ ਮਹਾਂਪੁਰਸ਼ਾਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾਏ ਮੂੰਹ ਭਰੀਆਂ ਲਹਾਈਆਂ ਚਰਖੜੀਆਂ ਤੇ ਚੜੇ ਤਨ ਆਰਿਆਂ ਨਾਲ ਚਲਾਈ ਗੁਰੂ ਸਾਹਿਬ ਜੀ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ ਤੇਰੇ ਭਾਣੇ ਨੂੰ ਮਿੱਠਾ ਤੇ ਸ਼ੁੱਧ ਕਰਕੇ ਮੰਨਿਆ ਤਿਨਾਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ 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 ਨਾਮ ਚਿੱਤ ਆਵੈ ਚਿੱਤ ਆਵਨ ਦਾ ਸਦਕਾ ਸਭ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾਂ ਤਾਂ ਰਚਿਆ ਰਾਇਤ ਦੇਗ ਤੇਗ ਫਤਿਹ ਬਿਰਧ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੇ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਿਸਾਹਾ ਦਾਨ ਭਰੋਸਾ ਦਾਨ ਦਾਨਾ ਸਰਦਾਨ ਧਰਮ ਕਾ ਜੈ ਜੈਕਾਰ ਖਾਲਸਾ ਜੀ ਸਾਧ ਸੰਗਤ ਬੋਲੋ ਜੇ ਸਿੱਖਾਂ ਦਾ ਮਨ ਨੀਵਾ ਮਤ ਉੱਚੀ ਮਤ ਪਤ ਦਾ ਰਾਖਾ ਹੈ ਕਾਲਪੁਰਖ ਵਾਹਿਗੁਰੂ ਆਪਣੇ ਪੰਥ ਨੂੰ ਵਿਛੋੜਿਆ ਗਿਆ ਹੈ ਖੁੱਲੇ ਦਰਸ਼ਨ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ਿਸ਼ ਕਰਨਾ ਜੀ ਨਿਮਾਣਿਆਂ ਦੇ ਮਾਣ ਨੇ ਤਾਣਿਆਂ ਦੇ ਤਾਣ ਨੇ ਓਟੇ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਪ ਜੀ ਦੇ ਪਾਵਨ ਚਰਨਾ ਕਮਲਾਂ ਵਿੱਚ ਅਰਦਾਸ ਬੇਨਤੀ ਸਤਿਗੁਰ ਦੀ ਆਪ ਜੀ ਦੇ ਮਹਾਂਵਾਕ ਹਨ ਫਰੀਦਾ ਦਰਿਆਵੈ ਕੰਨੈ ਬਗਲਾ ਬੈਠਾ ਕੇਲ ਕਰੇ ਜੋ ਮਨ ਚਿੱਤ ਨਾ ਚੇਤੇ ਸਨ ਸੋ ਗਾਲੀ ਰੱਬ ਕੀਆਂ ਆਪੇ ਹਰ ਇੱਕ ਰੰਗ ਹੈ ਆਪੇ ਬਹੁ ਰੰਗੀ ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ ਦੇ ਮਹਾਂਵਾਕਾਂ ਅਨੁਸਾਰ ਸਤਿਗੁਰ ਜੀ ਭਾਈ ਸਾਹਿਬ ਭਾਈ ਸੁਖਦੇਵ ਸਿੰਘ ਸੱਚੇ ਪਾਤਸ਼ਾਹ ਜਿਨ੍ਹੇ ਆਪ ਜੀ ਨੇ ਸਵਾਸ ਬਖਸ਼ੇ ਸਨ ਸਵਾਸਾਂ ਦੀ ਪੂੰਜੀ ਨੂੰ ਸੰਪੂਰਨ ਕਰਦਿਆਂ ਹੋਇਆਂ ਮਾਤ ਲੋਕ ਦੀ ਯਾਤਰਾ ਕਰਦਿਆਂ ਹੋਇਆਂ ਅਕਾਲ ਚਲਾਉਣਾ ਕਰ ਗਏ ਸਨ ਸੱਚੇ ਪਾਤਸ਼ਾਹ ਉਹਨਾਂ ਦੇ ਨਿਵਿੱਤ
ਗੁਰਮੁਖ ਪਰਿਵਾਰ ਵੱਲੋਂ ਆਤਮ ਕਲਿਆਣਤਾ ਵਾਸਤੇ ਸੱਚੇ ਪਾਤਸ਼ਾਹ ਆਪਣੇ ਗ੍ਰਹਿ ਵਿਖੇ ਧੁਰ ਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ। ਗੁਰਬਾਣੀ ਗਾਵੋ ਭਾਈ ਇਹ ਸਫਲ ਸਦਾ ਸੁਖਦਾਈ ਦੇ ਮਹਾਂਵਾਕਾਂ ਅਨੁਸਾਰ ਸੱਚੇ ਪਾਤਸ਼ਾਹ ਧੁਰ ਕੀ ਬਾਣੀ ਅਲਾਹੀ ਬਾਣੀ ਦੇ ਜਾਪ ਆਰੰਭ ਕਰਾਏ ਸਨ। ਸਤਿਗੁਰੂ ਜੀ ਸੰਪੂਰਨਤਾ ਤੋਂ ਉਪਰੰਤ ਗੁਰਮੁਖ ਪਰਿਵਾਰ ਵੱਲੋਂ ਸੱਚੇ ਪਾਤਸ਼ਾਹ ਆਪ ਜੀ ਦੀ ਪਾਵਨ ਹਜ਼ੂਰੀ ਅੰਦਰ ਆਪ ਜੀ ਦੇ ਮਹਾਂਵਾਕ ਹਨ। ਕਲਯੁਗ ਮੈਂ ਕੀਰਤਨ ਪ੍ਰਧਾਨਾ ਸਾਹਿਬ ਗੁਰਬਾਣੀਆਂ ਦੇ ਜਾਪ ਨੂੰ ਸਤਿਗੁਰੂ ਜੀ ਬਾਣੀ ਪੜ੍ਹਦੇ ਹਾਂ। ਏਕ ਨਹੀਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀਆਂ ਹੋ ਜਾਂਦੀਆਂ ਨੇ। ਅਣਜਾਣ ਸੇਵਾਦਾਰ ਜਾਣ ਕੇ ਬਖਸ਼ ਲੈਣਾ ਕਿਰਪਾ ਕਰਨੀ ਅਗਾਂਹ ਵਾਸਤੇ ਸਮਰਥ ਬਖਸ਼ਣੀ। ਪੜ੍ਹੀ ਸੁਣੀ ਬਾਣੀ ਸੱਚਖੰਡ ਵਿਖੇ ਪ੍ਰਵਾਨ ਕਰਨੀ ਬਾਣੀ ਦਾ ਭਾਵ ਵਿਛੜੀ ਆਤਮਾ ਨੂੰ ਬਖਸ਼ਿਸ਼ ਕਰਨਾ। ਵਿਛੜੀ ਆਤਮਾ ਨੂੰ ਆਵਾਗਾਉਣ ਦੇ ਚੱਕਰਾਂ ਤੋਂ ਮੁਕਤ ਕਰਕੇ ਆਪ ਅੰਗੀਕਾਰ ਕਰਨੇ ਸੇਵਕ ਪਰਿਵਾਰ ਦੇ ਲੋਕ ਅਤੇ ਪਰਲੋਕ ਵਿੱਚ ਪੜਦੇ ਲੱਗਣੇ ਸੱਚੇ ਪਾਤਸ਼ਾਹ ਜੀਓ ਬਖਸ਼ੀਆਂ ਦਾਤਾਂ ਵਿੱਚੋਂ ਪੰਚਮ ਕੜਾ ਪ੍ਰਸ਼ਾਦੀ ਦੇਗ ਹਾਜ਼ਰ ਹੈ। ਆਪ ਜੀ ਦੇ ਮਹਾਂਵਾਕਾਂ ਅਨਕ ਪ੍ਰਕਾਰ ਭੋਜਨ ਬਹੁ ਕੀਏ ਬਹੁ ਵਿੰਜਨ ਮਸਟਾਏ ਕਰੀ ਪਾਕ ਸਾਜ ਸੋਚ ਪਵਿੱਤਰਾ ਹੁਣ ਲਾਵੋ ਭੋਗ ਹਰ ਰਾਏ। ਸਤਿਗੁਰੂ ਜੀ ਆਪ ਜੀ ਨੂੰ ਭੋਗ ਲੱਗੇ ਭੋਗ ਲੱਗਿਆ ਸੀ ਪ੍ਰਸ਼ਾਦ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਵਿੱਚ ਵਰਤੇ ਜੋ ਛੱਕੇ ਆਪ ਜੀ ਦਾ ਮੁਖੋਂ ਸਤਨਾਮ ਵਾਹਿਗੁਰੂ ਵਾਹਿਗੁਰੂ ਨਾਮ ਜਪੇ। ਸਤਿਗੁਰੂ ਜੀ ਐਸ ਵਕਤ ਕਿਰਪਾ ਕਰੋ ਮਿਹਰ ਕਰੋ ਦਰਗਾਹੀ ਹੁਕਮ ਨਾਮੇ ਬਖਸ਼ ਕੇ ਹੁਕਮ ਤੇ ਚੱਲਣ ਦੀ ਸਮਰੱਥਾ ਬਲ ਬੁੱਧੀ ਤਾਕਤ ਬਖਸ਼ਿਸ਼ ਕਰਨੀ ਜੀ। ਸਿੱਖ ਪੜ੍ਹਦੇ ਸੁਣਦੇ ਸਭ ਲਾਹੇ ਬੰਦ ਹੋਵਣ ਨਾਨਕ ਨਾਮ ਚੜ੍ਹਦੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆ ਗਿਆ ਭਈ ਅਕਾਲ ਕੀ ਸਭ ਸਿੱਖਣ ਕੋ ਹੁਕਮ ਹੈ ਗੁਰੂ ਗ੍ਰੰਥ ਜੀ ਮਾਨਿਓ ਜੋ ਪ੍ਰਭ ਕੋ ਮਿਲ ਬੋਚ ਹੈ ਰਾਜ ਕਰੇਗਾ ਖਾਲਸਾ। ਲਾਜ ਨਾ ਮਰੋ
ਨਿੱਜੀ ਗੋਦ ਦਾ ਆਨੰਦ ਮਾਣ ਰਹੀ ਸਰਬੱਤ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ੀ ਫਤਿਹ ਨਾਲ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਸੰਗਤੀ ਰੂਪ ਦੇ ਵਿੱਚ ਸਾਡੇ ਸਤਿਕਾਰਯੋਗ ਵੀਰ ਸਰਦਾਰ ਸੁਖਦੇਵ ਸਿੰਘ ਜੀ, ਜਿਹੜੇ ਕਿ ਇੱਕ ਸੂਰਮ ਗਤੀ ਦੇ ਨਾਲ ਆਪਣੀ ਸ਼ਹੀਦੀ ਪ੍ਰਾਪਤ ਕੀਤੀ ਹੈ, ਅਸੀਂ ਜਿਹੜੇ ਜਵਾਨ ਸਾਡੇ ਫੌਜੀ ਸਰਹੱਦਾਂ 'ਤੇ ਲੜਦੇ ਹੈ ਦੁਸ਼ਮਣ ਦੇ ਨਾਲ, ਆਪਣੇ ਧਰਤੀ ਦੀ ਇੱਕ ਇੰਚ ਬਚਾਉਣ ਲਈ, ਜ਼ਮੀਨ ਨੂੰ ਬਚਾਉਣ ਲਈ
ਆਪਣੀਆਂ ਜਾਨਾਂ ਕੁਰਬਾਨ ਕਰ ਦਿੰਦੇ ਆ। ਇਹ ਜਿਹੜੀ ਅੰਦਰੂਨੀ ਇੱਕ ਅੱਗ ਵੱਲੋਂ ਮਚਾਈ ਗਈ ਤਬਾਹੀ ਸੀ, ਜੋ ਕਿ ਇੱਕ ਘਣੀ ਆਬਾਦੀ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਕੇ ਆ ਰਹੀ ਸੀ, ਉਸ ਅੱਗ ਨੂੰ ਬੁਝਾਉਣ ਲਈ ਮੇਰੇ ਵੀਰ ਨੇ ਆਪਣੀ ਜ਼ਿੰਦਗੀ ਦੀ ਪਰਵਾਹ ਕੀਤੇ ਬਗੈਰ, ਉਹਨਾਂ ਨੇ ਆਪਣੀ ਜ਼ਿੰਦਗੀ ਦੀ ਪਰਵਾਹ ਕੀਤੇ ਬਗੈਰ ਆਪਣੀ ਜਾਨ ਦੀ ਹੁੰਤੀ ਦੇ ਕੇ ਜਿਹੜੇ ਆਸ ਪਾਸ ਦੇ ਘਰ ਸੀ, ਤੁਸੀਂ ਉਸ ਫੈਕਟਰੀ ਵਿੱਚ ਜਾ ਕੇ ਦੇਖੋ ਕਿ ਆਸ ਪਾਸ ਦੇ ਜਿਹੜੇ ਘਰ ਸੀ ਬਹੁਤ ਵੱਡੇ ਨੁਕਸਾਨ ਨੂੰ ਹੋਣ ਤੋਂ ਉਹਨਾਂ ਨੇ ਬਚਾਇਆ। ਔਰ ਉਹਨਾਂ ਨੇ ਮਨ ਦੇ ਵਿੱਚ, ਉਹਨਾਂ ਦੇ ਮਨ ਦੇ ਵਿੱਚ ਵੀ ਮੈਂ ਸਮਝਦਾ ਕਿ ਜੋ ਫੌਜੀਆਂ ਦੇ ਮਨਾਂ ਦੇ ਵਿੱਚ ਦੇਸ਼ ਪਿਆਰ ਦੀ ਭਾਵਨਾ ਜੋ ਝਲਕਦੀ ਸੀ, ਉਹੀ ਭਾਵਨਾ ਦੇ ਤਹਿਤ ਹਰ ਕੋਈ ਆਪਣੇ ਦੇਸ਼ ਦੇ ਲਈ ਕੁਰਬਾਨ ਹੋਣਾ ਚਾਹੁੰਦਾ। ਅੱਜ ਉਸ ਵੀਰ ਦੇ ਤਿੰਨ ਛੋਟੀਆਂ ਛੋਟੀਆਂ ਕੁੜੀਆਂ ਨੇ ਮੇਰੇ ਪਰਿਵਾਰ ਨਾਲ ਗੱਲ ਹੋਈ ਕਿ ਬੱਚੀਆਂ ਨੇ, ਇੱਕ 7 ਸਾਲ ਦੀ ਹੈ, ਇੱਕ 5 ਸਾਲ ਦੀ ਹੈ, ਇੱਕ ਕੁਛ ਮਹੀਨਿਆਂ ਦੀ ਹੈ। 3 ਬੱਚੀਆਂ ਦਾ ਪਾਲਣ ਪੋਸ਼ਣ, ਬਹੁਤ ਕੁਛ ਉਹਦੇ ਮਨ ਦੇ ਵਿੱਚ ਆਇਆ ਹੋਏਗਾ ਕਿ ਕਿਸ ਤਰ੍ਹਾਂ ਮੇਰੇ ਜਾਣ ਤੋਂ ਬਾਅਦ ਕੀ ਹੋਏਗਾ, ਕਿਉਂ ਜਦੋਂ ਇੱਕ ਭਿਆਨਕ ਅੱਗ ਲੱਗੀ ਹੋਵੇ ਔਰ ਉਸ ਦੇ ਵਿੱਚ ਕੁੱਦ ਜਾਣਾ ਤਾਂ ਕਿ ਉਸਨੂੰ ਬੁਝਾਇਆ ਜਾ ਸਕੇ, ਕਿਸੇ ਗਰੀਬ ਦੀ ਫੈਕਟਰੀ ਨੂੰ ਬਚਾਇਆ ਜਾ ਸਕੇ ਜਾਂ ਲੋਕਾਂ ਦੇ ਘਰਾਂ ਨੂੰ ਬਚਾਇਆ ਜਾ ਸਕੇ, ਬਹੁਤ ਸਾਰੇ ਲੋਕਾਂ ਦੇ ਨੁਕਸਾਨ ਨੂੰ ਬਚਾਇਆ ਜਾ ਸਕੇ, ਇਸ ਨੂੰ ਮਨ ਦੇ ਵਿੱਚ ਧਾਰ ਕੇ ਜਦੋਂ ਇੱਕ ਫੌਜੀ ਜਵਾਨ ਦੀ ਤਰ੍ਹਾਂ ਉਸਨੇ ਉਸ ਅੱਗ ਦੇ ਵਿੱਚ ਕੁੱਦ ਕੇ ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ, ਆਪਣੇ ਬੱਚਿਆਂ ਦੀ ਪਰਵਾਹ ਕੀਤੇ ਬਗੈਰ, ਆਪਣੇ ਮਜ਼ਦੂਰ ਪਿਤਾ ਦੀ ਪਰਵਾਹ ਕੀਤੇ ਬਗੈਰ ਇਸ ਦੇਸ਼ ਦੇ ਲਈ ਬਹੁਤ ਵੱਡੀ ਘਾਲਣਾ ਕੀਤੀ ਹੈ। ਸਭ ਤੋਂ ਪਹਿਲਾਂ ਆਓ ਅਸੀਂ ਉਸ ਵੀਰ ਲਈ 2 ਮਿੰਟ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੀਏ। 2 ਮਿੰਟ ਆਪਾਂ ਵਾਹਿਗੁਰੂ ਦਾ ਜਾਪ ਕਰਕੇ ਜਿਹੜੀ ਅਗਲੀ ਕਾਰਵਾਈ ਆਪਾਂ ਸ਼ੁਰੂ ਕਰਾਂਗੇ। ਸਾਰੇ ਬੋਲੋ ਜੀ, ਵਾਹਿਗੁਰੂ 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 ਵਾਹਿਗੁਰੂ। ਔਰ ਉਸ ਸ਼ਰਧਾਂਜਲੀ ਦੇ ਵਿੱਚ ਸਾਡੀ ਜਿਹੜੀ ਪਰਿਵਾਰ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਆਪਾਂ ਉਸ ਵੀਰ ਦੇ ਪਰਿਵਾਰਕ ਮੈਂਬਰਾਂ ਦੀ ਭਲਾਈ ਦੇ ਲਈ ਅਸੀਂ ਕੀ ਕੁਛ ਕਰ ਸਕਦੇ ਹਾਂ, ਕਿਉਂਕਿ ਜਿਸ ਤਰੀਕੇ ਦੇ ਨਾਲ ਮੈਂ ਤੁਹਾਨੂੰ ਦੱਸਿਆ ਕਿ ਉਹਨਾਂ ਦੀਆਂ 3 ਬੱਚੀਆਂ ਨੇ, ਉਹਨਾਂ 3 ਬੱਚੀਆਂ ਲਈ ਹਰ ਕੋਈ ਵੀਰ, ਜਿੰਨੀ ਵੀ ਇੱਥੇ ਸੰਗਤ ਬੈਠੀ ਹੈ, ਚਾਹੇ ਪਰਿਵਾਰ ਵੱਲੋਂ ਮੈਨੂੰ ਨਹੀਂ ਕਿਹਾ ਗਿਆ ਪਰ ਮੈਂ ਆਪਣੇ ਵੱਲੋਂ ਇੱਕ ਗੱਲ ਤੁਹਾਨੂੰ ਜ਼ਰੂਰ ਕਹਿਣੀ ਚਾਹਾਂਗਾ ਕਿ ਜਿੰਨੇ ਵੀ ਆਪਾਂ ਇੱਥੇ ਬੈਠੇ ਹਾਂ, ਜਿੰਨੀਆਂ ਵੀ ਉਹਨਾਂ ਦੀਆਂ ਪਰਿਵਾਰ ਦੀਆਂ ਜਿਹੜੀਆਂ 3 ਬੱਚੀਆਂ ਨੇ, ਉਹਨਾਂ ਬੱਚੀਆਂ ਦੇ ਪਾਲਣ ਪੋਸ਼ਣ ਦੇ ਲਈ, ਰਹਿਣ ਸਹਿਣ ਦੇ ਲਈ ਅਸੀਂ ਅੱਜ 3 ਫੁੱਲ ਉਸ ਪਰਿਵਾਰ ਨੂੰ ਜ਼ਰੂਰ ਕੁਛ ਭੇਟਾ ਕਰਕੇ ਜਾਈਏ। ਇਹ ਮੇਰੀ ਸਭ ਤੋਂ ਪਹਿਲਾਂ ਸਾਰੀ ਸੰਗਤ ਦੇ ਅੱਗੇ ਹੱਥ ਜੋੜ ਕੇ ਜ਼ਰੂਰ ਬੇਨਤੀ ਹੈ। ਦੂਸਰੀ ਜਿਹੜੀ ਬੇਨਤੀ ਹੈ ਉਹ ਇਹ ਹੈ ਕਿ ਪ੍ਰਸ਼ਾਸਨ ਵੱਲੋਂ ਇੱਕ ਗੱਲ ਕੀਤੀ ਗਈ ਸੀ ਕਿ ਜਿੰਨੇ ਵੀ ਉੱਥੇ ਸ਼ਹੀਦ ਹੋਏ ਨੇ ਫਾਇਰ ਮੈਨ, ਇਹਨਾਂ ਸਾਰਿਆਂ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਏਗਾ। ਬਹੁਤ ਅੱਛੀ ਗੱਲ ਹੈ, ਕਿਉਂਕਿ ਸਾਡੇ ਮਿਨਿਸਟਰ ਸਾਹਿਬ, ਸਾਡੇ ਸਿੱਧੂ ਸਾਹਿਬ ਜਿਹੜੇ ਮਿਨਿਸਟਰ ਸਾਹਿਬ ਸਾਡੇ ਕਹਿ ਕੇ ਗਏ ਸੀ ਕਿ ਉਹਨਾਂ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਏਗਾ। ਮੈਂ ਪ੍ਰਸ਼ਾਸਨ ਦੇ ਵੀ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਜੋ ਦਰਜਾ ਦੇਣ ਵਾਲੀ ਗੱਲ ਹੈ ਇਹ ਕਿਤੇ ਅਖਬਾਰੀ ਬਿਆਨਾਂ ਤੱਕ ਸੀਮਤ ਨਾ ਹੋ ਜਾਵੇ, ਇਸ ਨੂੰ ਵੀ ਅਸੀਂ ਅਮਲੀ ਰੂਪ ਦਈਏ ਤਾਂ ਕਿ ਜਿਹੜੇ ਸਾਡੇ ਹੋਰ ਫਾਇਰ ਦੇ ਵਿੱਚ ਫਾਇਰ ਨੌਜਵਾਨ ਕੰਮ ਕਰਦੇ ਨੇ
ਉਹਨਾਂ ਨੂੰ ਵੀ ਇਸ ਗੱਲ ਦਾ ਹੋਵੇ ਕਿ ਅਗਰ ਸਾਡੀ ਜਾਨ ਨੂੰ ਕੋਈ ਨੁਕਸਾਨ ਹੁੰਦਾ ਸਾਡੇ ਜਾਣ ਤੋਂ ਬਾਅਦ, ਤੇ ਜਿਹੜੇ ਸਾਡੇ ਦੇਸ਼ ਦੇ ਲੋਕ ਨੇ, ਜਿਹੜੇ ਸਾਡੇ ਏਰੀਏ ਦੇ ਲੋਕ ਨੇ, ਸਾਡੇ ਪਰਿਵਾਰ ਦੀ ਹਰ ਤਰ੍ਹਾਂ ਦੀ ਜਾਨ ਮਾਲ ਦੀ ਉਹ ਰੱਖਿਆ ਲਈ ਉਹ ਗਰੰਟੀ ਲੈਂਦੇ ਨੇ। ਇਸ ਲਈ ਸਾਨੂੰ ਉਹਨਾਂ ਸਾਰੇ ਵੀਰਾਂ ਦੀ ਜਿਹੜੀ ਆਉਣ ਵਾਲੇ ਦੀ ਭਲਾਈ ਨੂੰ, ਬਿਹਤਰੀ ਨੂੰ ਦੇਖਦੇ ਹੋਏ ਸਾਨੂੰ ਉਹਨਾਂ ਦੇ ਲਈ ਇਹ ਜਿਹੜੇ ਕਦਮ ਜੋ ਸਰਕਾਰ ਨੇ ਕਹੇ ਨੇ ਇਹਨਾਂ ਨੂੰ ਕਦਮਾਂ ਨੂੰ ਪੂਰਾ ਕਰਨਾ ਚਾਹੀਦਾ। ਅਤੇ ਹੁਣ ਮੈਂ ਬੇਨਤੀ ਕਰਾਂਗਾ ਕਿ ਕੁਛ ਜਿਹੜੇ ਸਾਡੇ ਬੁਲਾਰੇ ਨੇ, ਬੁਲਾਰਿਆਂ ਦੇ ਚਰਨਾਂ ਦੇ ਵਿੱਚ ਵੀ ਇਹੀ ਬੇਨਤੀ ਹੈ ਕਿ ਟਾਈਮ ਦਾ ਖਿਆਲ ਰੱਖਦੇ ਹੋਏ ਹਰ ਇੱਕ ਬੁਲਾਰੇ ਨੇ ਤਕਰੀਬਨ 2 ਮਿੰਟ ਤੋਂ ਜ਼ਿਆਦਾ ਸਮਾਂ ਨਹੀਂ ਲੈਣਾ, ਔਰ ਉਸਨੇ ਆਪਣੀ ਸਮਾਂ ਸੀਮਾ ਦੇ ਵਿੱਚ ਰਹਿੰਦੇ ਹੋਏ ਪਰਿਵਾਰ ਲਈ ਉਹ ਕੀ ਕੁਛ ਕਰ ਸਕਦੇ ਨੇ, ਔਰ ਉਸ ਸ਼ਹੀਦ ਦੀ ਯਾਦ ਦੇ ਵਿੱਚ ਉਹ 2 ਸ਼ਬਦ ਬੋਲਣਗੇ। ਅਤੇ ਸਭ ਤੋਂ ਪਹਿਲਾਂ ਮੈਂ ਸਾਡੇ ਜਿਹੜੇ ਫਾਇਰ ਅਫਸਰ ਨੇ, ਮੈਂ ਇੱਥੋਂ ਹੀ ਸ਼ੁਰੂ ਕਰਾਂਗਾ ਕਿਉਂਕਿ ਉਹ ਸਾਰੀ ਗੱਲ ਨੂੰ ਜਾਣਦੇ ਨੇ ਕਿ ਕਿਸ ਤਰੀਕੇ ਦੇ ਨਾਲ ਕਦੋਂ ਘਟਨਾ ਘਟੀ ਸੀ, ਕੀ ਵਾਪਰਿਆ ਸੀ। ਤੁਹਾਨੂੰ 2 ਮਿੰਟ ਉਹ ਵੀ ਗੱਲਾਂ ਦੱਸਣਗੇ। ਮੈਂ ਸਭ ਤੋਂ ਪਹਿਲਾਂ ਸਾਡੇ ਫਾਇਰ ਅਫਸਰ ਸੀਨੀਅਰ ਜਿਹੜੇ ਕੁਲਪ੍ਰੀਤ ਸਿੰਘ ਜੀ ਆਏ ਨੇ, ਮੈਂ ਉਹਨਾਂ ਨੂੰ ਕਹਾਂਗਾ ਕਿ ਉਹ 2 ਮਿੰਟ ਸੰਗਤਾਂ ਦੇ ਨਾਲ ਸਾਂਝੇ ਕਰਨ ਅਤੇ ਦੱਸਣ ਕਿ ਕਿਸ ਤਰੀਕੇ ਦੇ ਨਾਲ ਇਹ ਸੰਪੂਰਨ ਘਟਨਾ ਘਟੀ ਸੀ, ਤਾਂ ਕਿ ਸੰਗਤਾਂ ਨੂੰ ਪਤਾ ਲੱਗ ਸਕੇ ਔਰ ਉਹਨਾਂ ਲਈ ਉਹਨਾਂ ਦੇ ਜਿਹੜਾ ਮਹਿਕਮਾ ਉਹ ਪਰਿਵਾਰ ਲਈ ਕੀ ਕੁਛ ਕਰ ਰਿਹਾ। ਇਸ ਲਈ ਬੇਨਤੀ ਕਰ ਰਿਹਾ ਕਿ ਉਹ 2 ਮਿੰਟ ਦਾ ਸਮਾਂ ਦੇ ਕੇ ਜ਼ਰੂਰ ਸੰਗਤਾਂ ਨੂੰ ਸੰਬੋਧਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੀ ਸੰਗਤ, ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਪਹਿਲਾਂ ਹੀ ਦੱਸਿਆ ਹੈਗਾ ਮੇਰੇ ਵੀਰ ਨੇ, ਬਈ ਸਾਨੂੰ ਜਿਹੜਾ ਹੈ ਇੱਕ ਫੋਨ ਆਇਆ ਫਾਇਰ ਸਾਡੀ ਬ੍ਰਾਂਚ ਦੇ ਵਿੱਚ ਕਿ ਇੱਕ ਜਿਹੜਾ ਹੈ ਅੱਗ ਲੱਗ ਗਈ ਹੈ ਕਿਸੇ ਫੈਕਟਰੀ ਦੇ ਵਿੱਚ। ਸਾਡੇ ਜਿਹੜੇ ਜੁਝਾਰੂ ਵੀਰ ਨੇ, ਜਿਹੜੇ ਫਾਇਰਮੈਨ ਨੇ ਜਾਂ ਫਾਇਰ ਬ੍ਰਾਂਚ ਦੇ ਵਿੱਚ ਜਿਹੜੇ ਜੁਝਾਰੂ ਵੀਰ ਹੁੰਦੇ ਨੇ, ਇਹ ਮੈਂ ਦੇਖਿਆ ਵੀ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਉਸੇ ਹੀ ਸਮੇਂ ਜਿਹੜੇ ਨੇ ਉਸ ਥਾਂ ਦੇ ਉੱਤੇ ਪਹੁੰਚ ਜਾਂਦੇ ਨੇ, ਔਰ ਆਪਣੀ ਪੂਰੀ ਤਨ ਲਗਨ ਨਾਲ, ਮਿਹਨਤ ਨਾਲ ਇਹ ਜਿਹੜਾ ਹੈ ਹਮੇਸ਼ਾ ਹੀ ਫਾਇਰ ਦੇ ਉੱਪਰ, ਉਸ ਅੱਗ ਦੇ ਉੱਪਰ ਕਾਬੂ ਪਾਉਣ ਦੇ ਵਿੱਚ ਸਫਲ ਹੁੰਦੇ ਨੇ। ਕਿਸੇ ਤਰ੍ਹਾਂ ਹੀ ਇਸ ਵਾਰ ਵੀ ਜਿਹੜਾ ਹੈ ਇਹ ਜਿਹੜੀ ਘਟਨਾ ਵਾਪਰੀ ਹੈ ਉਹਦੇ ਵਿੱਚ ਜਿਹੜਾ ਹੈ ਸਾਡੇ ਸਾਰੇ ਹੀ ਬ੍ਰਾਂਚ ਦੇ ਜਿਹੜੇ ਸਾਰੇ ਸਾਡੇ ਯੂਰਵੀਰ ਸੀਗੇ, ਯੋਧੇ ਸੀਗੇ, ਉਹ ਮੌਕੇ ਦੇ ਉੱਪਰ ਪਹੁੰਚ ਗਏ। ਉਹਨਾਂ ਨੇ ਲਗਭਗ ਫਾਇਰ ਦੇ ਉੱਪਰ, ਇਸ ਅੱਗ ਦੇ ਉੱਪਰ ਕਾਬੂ ਵੀ ਪਾ ਲਿਆ ਸੀ। ਪਰ ਕਹਿੰਦੇ ਨੇ ਬਈ ਉਹ ਸਤਿਗੁਰ ਜਿਹੜਾ ਹੈ ਸ਼ਾਇਦ ਉਸਦੀ ਰਜ਼ਾ ਦੇ ਵਿੱਚ ਕੁਛ ਹੋਰ ਸੀਗਾ ਕਿ ਉਹ ਜਿਹੜੀ ਬਿਲਡਿੰਗ ਹੈ ਉਹ ਕਿਸੇ ਕਾਰਨ ਕਰਕੇ ਗਿਰ ਗਈ ਅਤੇ ਸਾਡੇ ਜਿਹੜੇ ਕੁਛ ਫਾਇਰਮੈਨ ਉਹਦੇ ਵਿੱਚ ਜਿਹੜੇ ਨੇ ਉਹ ਸ਼ਹੀਦ ਹੋ ਗਏ, ਔਰ ਜਿਨ੍ਹਾਂ ਦੇ ਵਿੱਚ ਇੱਕ ਸੁਖਦੇਵ ਸਿੰਘ ਜੀ ਵੀ ਸੀਗੇ, ਜਿਨ੍ਹਾਂ ਦੇ ਆਪਾਂ ਹੁਣ ਅੰਤਿਮ ਅਰਦਾਸ ਦੇ ਵਿੱਚ ਆਪਾਂ ਸਾਰੇ ਸ਼ਾਮਿਲ ਹੋਏ ਹੋਏ ਹਾਂ। ਮੈਂ ਪਰਿਵਾਰ ਦੇ ਦੁੱਖ ਨੂੰ ਬੜੀ ਬੜੀ ਹੀ ਭਲੀ ਭਾਂਤੀ ਸਮਝ ਸਕਦਾ। ਅਸੀਂ ਵੀ 8 ਘੰਟੇ ਇੱਕ ਪਰਿਵਾਰ ਦੀ ਤਰ੍ਹਾਂ ਦਫ਼ਤਰ ਦੇ ਵਿੱਚ ਬੈਠਦੇ ਹਾਂ, ਦਫ਼ਤਰ ਦੇ ਵਿੱਚ ਇੱਕ ਦੂਜੇ ਦੇ ਨਾਲ ਤਾਲਮੇਲ ਨਾਲ ਕੋਆਪਰੇਸ਼ਨ ਦੇ ਨਾਲ ਅਸੀਂ ਜਿਹੜਾ ਹੈ ਆਪਣਾ ਸਾਰਾ ਦਿਨ ਬਤੀਤ ਕਰਦੇ ਹਾਂ, ਔਰ ਸਾਨੂੰ ਇਹਨਾਂ ਵੀਰਾਂ ਦੇ ਜਾਣ ਦਾ ਇੰਨਾ ਕੁ ਦੁੱਖ ਹੈਗਾ ਕਿ ਕਈ ਵਾਰ ਮਹਿਸੂਸ ਹੁੰਦਾ ਵੀ ਸ਼ਾਇਦ ਹੁਣੇ ਹੀ ਜਿਹੜਾ ਹੈ ਉਹ ਆਉਣਗੇ, ਆਵਾਜ਼ ਲਗਾਉਣਗੇ, ਬੋਲਣਗੇ,
ਕਿਉਂਕਿ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਅੱਗ ਲੱਗਣ ਦਾ ਕੋਈ ਵੀ ਇੰਸੀਡੈਂਟ ਹੁੰਦਾ ਸੀ ਤਾਂ ਮੈਨੂੰ ਜ਼ਰੂਰ ਫੋਨ ਕਰ ਦਿੰਦੇ ਸੀਗੇ ਇੰਚਾਰਜ ਹੋਣ ਦੇ ਨਾਤੇ ਕਿ ਸਰ ਇੱਥੇ ਅਸੀਂ ਜਾ ਰਹੇ ਹਾਂ, ਇੱਥੇ ਅਸੀਂ ਜਿਹੜਾ ਹੈ ਕਾਬੂ ਪਾ ਲਿਆ ਹੈ। ਘੰਟੇ 'ਚ ਮੈਨੂੰ ਫੋਨ ਆ ਜਾਂਦਾ ਸੀ, ਜ਼ਰੂਰਤ ਪੈਂਦੀ ਸੀ ਮੈਂ ਵੀ ਮੌਕੇ 'ਤੇ ਪਹੁੰਚ ਜਾਂਦਾ। ਮੈਨੂੰ ਹੁਣ ਵੀ ਕਈ ਵਾਰੀ ਮਹਿਸੂਸ ਹੁੰਦਾ ਕਿ ਸ਼ਾਇਦ ਸੁਖਦੇਵ ਜੀ ਦਾ ਜਾਂ ਹੋਰ ਸਾਡੇ ਜਿਹੜੇ ਮੇਰੇ ਵੀਰ ਸਾਨੂੰ ਛੱਡ ਕੇ ਚਲੇ ਗਏ ਨੇ ਹੁਣ ਫੋਨ ਆ ਰਿਹਾ, ਇਸ ਤਰ੍ਹਾਂ ਮਹਿਸੂਸ ਹੁੰਦਾ। ਔਰ ਮੈਂ ਪਰਿਵਾਰ ਦਾ ਇਹ ਦੁੱਖ ਚੰਗੀ ਤਰ੍ਹਾਂ ਸਮਝ ਸਕਦਾ ਕਿ ਪਰਿਵਾਰ ਜਿਹੜਾ ਹੈ ਕਿਸ ਤਰ੍ਹਾਂ ਇਹਨਾਂ ਦੀ ਜਿਹੜੀ ਹੈਗੀ ਹੈ, ਇਹਨਾਂ ਦੀ ਜਿਹੜੀ ਚਲੇ ਗਏ ਨੇ ਇਹਨੂੰ ਕਿਸ ਤਰ੍ਹਾਂ ਉਹ ਬਰਦਾਸ਼ਤ ਕਰਦੇ ਹੋਣਗੇ। ਪਰ ਇਹ ਉਹ ਸਤਿਗੁਰ ਦਾ ਹੁਕਮ ਹੈ, ਭਾਣਾ ਹੈ, ਇਹ ਸਾਨੂੰ ਮੰਨਣਾ ਪੈਣਾ। ਕਹਿੰਦੇ ਨੇ ਵੀ ਬੱਚੇ ਦਾ ਜਦੋਂ ਸਾਡੇ ਪਰਿਵਾਰ ਦੇ ਵਿੱਚ ਕੋਈ ਬੱਚਾ ਆਉਂਦਾ, ਕਿਸੇ ਜੀ ਦਾ ਜਨਮ ਹੁੰਦਾ, ਤਾਂ ਫਿਰ ਵੀ ਸਾਨੂੰ ਪਹਿਲਾਂ ਪਤਾ ਲੱਗ ਜਾਂਦਾ ਵੀ ਇਹ ਜਿਹੜੇ ਪਰਿਵਾਰ ਦੇ ਵਿੱਚ ਇੱਕ ਜੀ ਨੇ ਆਉਣਾ। ਪਰ ਜਿਹੜਾ ਇਹ ਮੌਤ ਦਾ ਹੈ, ਇਹ ਵਿਧੀ ਹੈ, ਵਿਧਾਨ ਹੈ, ਇਹ ਉਸ ਪਰਮਾਤਮਾ ਨੇ, ਸਤਿਗੁਰ ਨੇ ਆਪਣੇ ਹੱਥ ਵਿੱਚ ਰੱਖੀ ਹੋਈ ਹੈ। ਇਹਦੇ ਬਾਰੇ ਜਿਹੜਾ ਹੈ ਅਸੀਂ ਕਦੇ ਵੀ ਨਹੀਂ ਜਾਣ ਸਕਦੇ ਕਿ ਕਦੋਂ ਉਸ ਦਾ ਬੁਲਾਵਾ ਆ ਜਾਣਾ ਹੈ ਸਤਿਗੁਰ ਦਾ, ਅਤੇ ਕਦੋਂ ਜਿਹੜਾ ਹੈ ਸਾਡੇ ਵਿੱਚੋਂ ਕਿਹਨੂੰ ਜਾਣਾ ਪੈਣਾ। ਉਸੇ ਤਰ੍ਹਾਂ ਹੀ ਹੁਕਮ ਹੋਇਆ ਸਤਿਗੁਰ ਦਾ, ਤਾਂ ਇਹ ਇੱਕ ਹਾਦਸਾ ਵਾਪਰਿਆ, ਇਹ ਇੱਕ ਵਿਧੀ ਵਿਧਾਨ ਬਣਿਆ। ਤਾਂ ਜਿਹੜੇ ਨੇ ਸਾਡੇ ਵੀਰ, ਮੇਰੇ ਵੀਰ ਛੋਟੇ ਵੀਰ ਸੁਖਦੇਵ ਜਿਹੜੇ ਨੇ ਉਹ ਸਾਡੇ ਸ਼ਹੀਦੀ ਪਾ ਗਏ ਨੇ। ਉਹਨਾਂ ਦੇ ਜਿਹੜਾ ਇਹ ਸ਼ਹੀਦੀ ਹੈ, ਇਹ ਸਾਡੇ ਲਈ, ਸਾਡੇ ਨਗਰ ਲਈ, ਸਾਡੇ ਕਾਰਪੋਰੇਸ਼ਨ ਦੇ ਲਈ ਇਹ ਇੱਕ ਇੱਕ ਬਲੀਦਾਨ ਹੈਗਾ, ਜਿਹਨੂੰ ਕਿ ਮੈਂ ਸਲਾਮ ਕਰਦਾ ਹੈਗਾ, ਮੈਂ ਸਲਿਊਟ ਕਰਦਾ। ਪਹਿਲਾਂ ਗੱਲ ਕੀਤੀ ਹੈ ਮੇਰੇ ਵੀਰ ਨੇ ਕਿ ਸਾਡੇ ਵੱਲੋਂ ਜਿਹੜਾ ਹੈ ਉਹ ਕੁਛ ਜਿਹੜਾ ਹੈ ਉਹ ਕਾਰਵਾਈ ਕੀਤੀ ਜਾ ਰਹੀ ਹੈ। ਇੱਕ ਤਾਂ ਸਰਕਾਰ ਵੱਲੋਂ ਮੈਂ ਦੱਸਣਾ ਚਾਹੁੰਦਾ ਹਾਂ 10 ਲੱਖ ਰੁਪਏ ਦੀ ਗ੍ਰਾਂਟ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ, ਉਹਦੇ ਲਈ ਅਸੀਂ ਕਾਰਵਾਈ ਕਰ ਰਹੇ ਹਾਂ। ਸਾਡੀ ਮਿਊਂਸਪਲ ਕਾਰਪੋਰੇਸ਼ਨ ਦੇ ਲਗਭਗ 6,000 ਮੁਲਾਜ਼ਮ ਨੇ। ਅਸੀਂ ਸਾਰਿਆਂ ਨੇ ਇਹ ਫੈਸਲਾ ਕੀਤਾ, 6,000 ਮੁਲਾਜ਼ਮਾਂ ਨੇ ਵੀ ਅਸੀਂ ਇੱਕ ਇੱਕ ਦਿਨ ਦੀ ਆਪਣੀ ਤਨਖਾਹ ਜਿਹੜੀ ਹੈ ਉਹ ਅਸੀਂ ਜਿਹੜੀ ਹੈ ਸਾਡੇ ਇਹਨਾਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਅਸੀਂ ਜਿਹੜਾ ਹੈ ਉਹ ਜਿਹੜਾ ਹੈ ਪ੍ਰੋਵਾਈਡ ਕਰਾਵਾਂਗੇ। ਇਸ ਤੋਂ ਇਲਾਵਾ ਪਰਿਵਾਰ ਦੇ ਮੈਂਬਰ ਨੂੰ ਇੱਕ ਨੌਕਰੀ ਦੇਣ ਦਾ ਪ੍ਰਦਾਨ ਵੀ ਹੈਗਾ। ਇੱਕ ਸਾਡੇ ਵੱਲੋਂ ਡਿਸਾਈਡ ਕੀਤਾ ਗਿਆ ਹੈ ਸਰਕਾਰ ਦੇ ਹੁਕਮਾਂ ਅਨੁਸਾਰ ਵੀ ਇੱਕ ਸ਼ਹੀਦਾਂ ਦੀ ਜਿਹੜੀ ਹੈ ਯਾਦਗਾਰ ਬਣਾਈ ਜਾਵੇਗੀ। ਉਹਦੇ ਲਈ ਅਸੀਂ ਪ੍ਰੋਪਰ ਜਿਹੜੀ ਹੈ ਜਗ੍ਹਾ ਦੇਖ ਰਹੇ ਹਾਂ, ਅਕੋਰਡਿੰਗਲੀ ਜਿਹੜੀ ਵੀ ਜਗ੍ਹਾ ਸੂਟੇਬਲ ਹੋਏਗੀ ਤਾਂ ਕਿ ਸਾਨੂੰ ਸਾਰਿਆਂ ਨੂੰ ਉੱਥੋਂ ਜਿਹੜੀ ਹੈ ਇੱਕ ਉਸ ਯਾਦਗਾਰ ਤੋਂ ਸਾਨੂੰ ਜਿਹੜਾ ਹੈ ਕੁਛ ਸਿੱਖਣ ਨੂੰ ਮਿਲੇ, ਕੁਛ ਅਸੀਂ ਉੱਥੋਂ ਜਿਹੜਾ ਹੈ ਲਰਨ ਕਰ ਸਕੀਏ। ਮੈਂ ਇੱਕ ਵਾਰ ਫਿਰ ਆਪਣੇ ਵੱਲੋਂ, ਆਪਣੇ ਦਫ਼ਤਰ ਦੇ ਸਾਰੇ ਮੁਲਾਜ਼ਮ ਸਾਥੀਆਂ ਵੱਲੋਂ, ਫਾਇਰ ਬ੍ਰਿਗੇਡ ਵੱਲੋਂ ਬਹੁਤ ਬਹੁਤ ਦੁੱਖ ਪ੍ਰਗਟ ਕਰਦਾ ਔਰ ਪਰਮਾਤਮਾ ਦੀਆਂ ਚਰਨਾਂ ਦੇ ਵਿੱਚ ਅਰਦਾਸ ਕਰਦਾ ਕਿ ਮੇਰੇ ਸਾਥੀਆਂ ਨੂੰ ਅਤੇ ਖਾਸ ਤੌਰ 'ਤੇ ਇਸ ਪਰਿਵਾਰ ਨੂੰ ਜਿਹੜਾ ਹੈ ਉਹ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਮ ਆਦਮੀ ਹਾਂ ਇੱਕਦਮੀ, ਸਾਨੂੰ ਪਤਾ ਨਹੀਂ ਕਿ ਕਿਹੜੇ ਵੇਲੇ ਅਗਲਾ ਸਾਡਾ ਸਾਹ ਆਉਣਾ ਹੈ ਕਿ ਨਹੀਂ ਆਉਣਾ। ਪਰ ਕੁਛ ਇੱਦਾਂ ਦੇ ਇੰਸੀਡੈਂਟ ਹੁੰਦੇ ਆ, ਕੁਛ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ ਜਾਂ ਕੁਛ ਇੱਦਾਂ ਦੇ ਲੋਕ ਹੁੰਦੇ ਆ ਕਿ ਜੋ ਆਪਣਾ ਕੁਰਬਾਨ ਕਰਕੇ, ਆਪਾਂ ਕੁਰਬਾਨ ਕਰਕੇ ਇੱਕ ਪੈੜਾ ਪਾ ਦਿੰਦੇ ਆ, ਉਹਨਾਂ ਦਾ ਜਿਹੜਾ ਨਾਂ ਹੈ ਰਹਿੰਦੀ ਦੁਨੀਆ ਤੱਕ ਅਮਰ ਰਹਿੰਦਾ। ਅਤੇ
ਇੱਦਾਂ ਹੀ ਜਿਸ ਤਰੀਕੇ ਦੇ ਨਾਲ ਅੱਜ ਸਾਡੇ ਸਤਿਕਾਰਯੋਗ ਵੀਰ ਜੀ ਨੇ ਦੱਸਿਆ ਕਿ ਉਹਨਾਂ ਦੀ ਯਾਦ ਵਿੱਚ ਯਾਦਗਾਰ ਬਣਾਈ ਜਾਏਗੀ ਅਤੇ ਉਹਨਾਂ ਨੂੰ ਸ਼ਹੀਦਾਂ ਦਾ ਦਰਜਾ ਦਿੱਤਾ ਜਾਏਗਾ। ਬਹੁਤ ਹੀ ਸ਼ਲਾਘਾਯੋਗ ਕਦਮ ਹੈ ਔਰ ਸਾਡੀ ਪਰਿਵਾਰ ਵੱਲੋਂ ਇਹ ਬੇਨਤੀ ਹੈ ਕਿ ਇਸ ਕਾਰਜ ਨੂੰ ਜਲਦੀ ਤੋਂ ਜਲਦੀ ਨੇਪਰੇ ਚੜ੍ਹਾਉਣ ਲਈ ਕਾਰਵਾਈ ਆਰੰਭੀ ਜਾਂਦੀ। ਅਤੇ ਹੁਣ ਮੈਂ ਸਾਡੇ ਕੋਲ ਬੁਲਾਰਿਆਂ ਦੀ ਲਿਸਟ ਬਹੁਤ ਲੰਬੀ ਹੈ ਪਰ ਮੈਂ ਕੁਛ ਕੁ ਵੀਰਾਂ ਦੀ ਹਾਜ਼ਰੀ ਲਵਾ ਕੇ ਉਹਨਾਂ ਤੋਂ ਖਿਮਾ ਮੰਗੂੰਗਾ। ਕਈ ਵਾਰੀ ਜੀ ਆਪ ਜੀ ਅਤੇ ਕਾਰਪੋਰੇਸ਼ਨ ਸਮੂਹ ਦੇ ਅਧਿਕਾਰੀ ਸੇਖੋ ਸਾਹਿਬ ਅਤੇ ਫਾਇਰ ਤੋਂ ਸਰਦਾਰ ਭੁਪਿੰਦਰ ਸਿੰਘ ਸੰਧੂ ਜੀ ਅਤੇ ਮੈਂ ਹਾਜ਼ਰੀ ਲਵਾ ਰਿਹਾ ਸਰਦਾਰ ਸ਼ਰਨਜੀਤ ਸਿੰਘ ਢਿੱਲੋਂ ਜੀ ਸਾਬਕਾ ਮੰਤਰੀ ਜਿਹੜੇ ਕਿ ਘਰ ਹਾਜ਼ਰੀ ਲਵਾ ਕੇ ਗਏ ਨੇ। ਅਸੀਂ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਤੇ ਠੀਕ ਹੈ ਜੀ, ਉਹਨਾਂ ਦੇ ਬੇਟੇ ਨੂੰ ਫਿਰ ਟਾਈਮ ਦੇ ਦਿੰਦੇ ਹਾਂ ਜੀ। ਮੈਂ ਉਹਨਾਂ ਦਾ ਨਾਮ ਬਾਅਦ 'ਚ ਹੀ ਬੋਲਣਾ ਸੀ ਕਿਉਂਕਿ ਤੁਸੀਂ ਥੋੜ੍ਹੀ ਕਾਹਲੀ ਕਰ ਰਹੇ ਹੋ। ਮੈਂ ਬੇਨਤੀ ਕਰਾਂਗਾ ਸਿਮਰਜੀਤ ਸਿੰਘ ਜੀ ਨੂੰ ਕਿ ਉਹ ਦੋ ਮਿੰਟ ਆਪਣੀ ਸ਼ਰਧਾਂਜਲੀ ਜਿਹੜੇ ਸ਼ਹੀਦ ਦੇ ਪ੍ਰਤੀ ਦੇਣ। ਸਾਹਿਬ ਜੀ ਦੀ ਪਵਿੱਤਰ ਗੋਦ ਵਿੱਚ ਬਿਰਾਜਮਾਨ ਗੁਰੂ ਰੂਪੀ ਸਾਧ ਸੰਗਤ ਜੀ, ਫਤਿਹ ਅਰਜ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਸਰਦਾਰ ਸੁਖਦੇਵ ਸਿੰਘ ਜੀ ਜਿਹਦੀ ਅੰਤਮ ਅਰਦਾਸ ਵਿੱਚ ਸ਼ਾਮਿਲ ਹੋਣ ਲਈ ਇਕੱਤਰ ਹੋਏ ਹਾਂ। ਬੜੀ ਵੱਡੀ ਦੁੱਖ ਦੀ ਘੜੀ ਹੈ। ਇਸ ਦੁੱਖ ਨੂੰ ਲਫ਼ਜ਼ਾਂ ਦੇ ਵਿੱਚ ਬਿਆਨ ਕਰਨਾ ਬੜਾ ਮੁਸ਼ਕਲ ਹੈ। ਇਹ ਦੁਖਾਂਤ ਜੋ ਪਿਛਲੇ ਦਿਨੀ ਲੁਧਿਆਣੇ ਦੇ ਵਿੱਚ ਵਾਪਰਿਆ ਇਸਨੇ ਸਮੁੱਚੇ ਸ਼ਹਿਰ ਨੂੰ ਸਮੁੱਚੇ ਪੰਜਾਬ ਨੂੰ ਰੂਹਾਂ ਤੱਕ ਅੰਦਰ ਤੱਕ ਹਿਲਾ ਕੇ ਰੱਖ ਦਿੱਤਾ। ਜੋ ਇਮਾਰਤ ਉਸ ਦਿਨ ਗਿਰੀ ਉਸ ਇਮਾਰਤ ਦੇ ਗਿਰਨ ਦੇ ਨਾਲ ਪਤਾ ਨਹੀਂ ਕਿੰਨੇ ਕੁ ਪਰਿਵਾਰਾਂ ਦੇ ਚਿਰਾਗ ਬੁਝ ਗਏ, ਕਿੰਨੇ ਕੁ ਪਰਿਵਾਰਾਂ ਦੇ ਸੁਪਨੇ ਚਕਨਾ ਚੂਰ ਹੋ ਗਏ। ਜੋ ਸਰਦਾਰ ਸੁਖਦੇਵ ਸਿੰਘ ਦੂਜੇ ਲੋਕਾਂ ਲਈ ਲੜਦੇ ਹੋਏ ਜੂਝਦੇ ਹੋਏ ਉਸ ਦਿਨ ਸ਼ਹੀਦੀ ਪ੍ਰਾਪਤ ਕਰ ਗਏ। ਕੰਪਨੀ ਛਿੜਦੀ ਹੈ ਅੰਦਰ ਜਦੋਂ ਉਸ ਵਾਕਿਆ ਨੂੰ ਯਾਦ ਕਰਦੇ ਹਾਂ। ਅਸੀਂ ਉੱਥੇ ਜਾ ਕੇ ਵੀ ਆਏ ਹਾਂ, ਦੇਖ ਕੇ ਆਏ ਹਾਂ ਕੀ ਗੁਜ਼ਰੀ ਹੋਊਗੀ ਉਸ ਇਨਸਾਨ ਦੇ ਉੱਤੇ ਜਿਸਨੇ ਜੋ ਉਸ ਦੁਖਾਂਤ ਵੇਲੇ ਉੱਥੇ ਹਾਜ਼ਰ ਸੀ।
ਜੋ ਵੀ ਇਨਸਾਨ ਲੋਕਾਂ ਲਈ ਕੁਛ ਕਰਦਾ, ਲੋਕਾਂ ਲਈ ਬਲੀਦਾਨ ਦਿੰਦਾ, ਤਾਂ ਦੁਨੀਆ ਹਮੇਸ਼ਾ ਯਾਦ ਰੱਖਦੀ ਹੈ। ਸਰਦਾਰ ਸੁਖਦੇਵ ਸਿੰਘ ਦਾ ਪਰਿਵਾਰ ਬੜਾ ਹੀ ਧਾਰਮਿਕ ਖਿਆਲਾਂ ਵਾਲਾ ਪਰਿਵਾਰ, ਬੜੇ ਸੂਝਵਾਨ ਹੱਥੀਂ ਕਿਰਤ ਕਰਨ ਵਾਲੇ ਇਨਸਾਨ ਸੀ। ਜਦੋਂ ਕਹਿੰਦੇ ਮੌਤ ਦੀ ਆਪਾਂ ਗੱਲ ਕਰਦੇ ਹਾਂ, ਤਾਂ ਜਿਵੇਂ ਜੀਵਨ ਜੋ ਉਹ ਝੂਠ ਹੈ, ਜੋ ਮੌਤ ਹੈ ਸੱਚਾਈ ਹੈ। ਪਰ ਮੌਤ ਆਉਣੀ ਕਿਵੇਂ ਹੈ ਅਤੇ ਕਿਸ ਇਨਸਾਨ ਦੀ ਆਉਣੀ ਹੈ, ਇਹਦੇ ਵਿੱਚ ਅੰਤਰ ਹੈ। ਜਦੋਂ ਕੋਈ ਪੂਰਾ ਜੀਵਨ ਭੋਗ ਕੇ ਬਜ਼ੁਰਗ ਅਵਸਥਾ ਦੇ ਵਿੱਚ ਭਲੇ ਪਰਿਵਾਰ ਨੂੰ ਛੱਡ ਕੇ ਜਾਂਦਾ, ਤਾਂ ਮਨ ਨੂੰ ਫਿਰ ਵੀ ਤਰਵਾਸ ਆ ਜਾਂਦਾ, ਮਨ ਨੂੰ ਫਿਰ ਵੀ ਹੌਸਲਾ ਆ ਜਾਂਦਾ। ਕੋਈ ਲੰਬੀ ਬਿਮਾਰੀ ਦੇ ਵਿੱਚ ਕਸ਼ਟ ਭੋਗਦਾ, ਉਸਦੀ ਮੁਕਤੀ ਹੁੰਦੀ ਹੈ, ਫਿਰ ਵੀ ਮਨ ਨੂੰ ਆ ਜਾਂਦਾ ਵੀ ਯਾਰ ਜੋ ਇਨਸਾਨ ਸੀ ਉਸਨੂੰ ਬਿਮਾਰੀ ਲੰਬੀ ਸੀ, ਕੋਈ ਦੁੱਖ ਤਕਲੀਫ ਦੇ ਵਿੱਚ ਸੀ, ਫਿਰ ਵੀ ਮਨ ਨੂੰ ਤਰਵਾਸ ਆ ਜਾਂਦਾ। ਪਰ ਜਦੋਂ ਕੋਈ ਅਣਆਈ ਮੌਤ ਜਦੋਂ ਕਿਸੇ ਦੀ ਹੁੰਦੀ ਹੈ, ਤਾਂ ਮਨ ਨੂੰ ਸਮਝਾਉਣਾ ਬੜਾ ਮੁਸ਼ਕਲ ਹੈ। ਆਪਾਂ ਆਮ ਤੌਰ 'ਤੇ ਕਹਿ ਦਿੰਦੇ ਹਾਂ, ਅਰਦਾਸ ਵੀ ਕਰਦੇ ਹਾਂ ਕਿ ਇਹ ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ, ਪਰ ਮੈਂ ਸਮਝਦਾ ਕਿ ਇਹੋ ਜਿਹੇ ਭਾਣੇ ਨੂੰ ਮੰਨਣਾ ਬਹੁਤ ਮੁਸ਼ਕਿਲ ਹੈ, ਚਰਨਾ ਪੈਂਦਾ, ਇਸ ਨੂੰ ਚਰਨਾ ਪੈਣਾ ਆਪਾਂ ਨੂੰ। ਪਰ ਜੋ ਵੀ ਇਨਸਾਨ ਇਸ ਦੁਨੀਆਂ ਦੇ ਵਿੱਚ ਆਇਆ, ਉਸਨੇ ਇੱਕ ਨਾ ਇੱਕ ਦਿਨ ਇਸ ਫਾਨੀ ਸੰਸਾਰ ਨੂੰ ਅਲਵਿਦਾ ਕੇ ਚਲੇ ਜਾਣਾ। ਉਸੇ ਨਿਯਮ ਨੂੰ ਮੰਨਦੇ ਹੋਏ ਸ਼ਹੀਦ ਸੁਖਦੇਵ ਸਿੰਘ ਜੀ ਇਸ ਸੰਸਾਰ ਨੂੰ ਅਲਵਿਦਾ ਕੇ ਨੇ। ਮੇਰੇ ਪਿਤਾ ਜੀ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਕੇ ਗਏ ਨੇ, ਅੱਜ ਉਹਨਾਂ ਨੂੰ ਕਿਤੇ ਹੋਰ ਰੁਝੇਵਾਂ ਸੀ, ਉੱਥੇ ਜਾਣਾ ਪਿਆ, ਉਹਨਾਂ ਦੀ ਹਾਜ਼ਰੀ ਵੀ ਤੁਸੀਂ ਕਬੂਲ ਕਰਿਓ। ਇਸ ਦੁੱਖ ਦੀ ਘੜੀ ਦੇ ਵਿੱਚ ਜਿੱਥੇ ਸਾਡਾ ਸਮੁੱਚਾ ਪਰਿਵਾਰ, ਉੱਥੇ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਇਸ ਪਰਿਵਾਰ ਦੇ ਨਾਲ ਖੜ੍ਹਾ ਹੈ। ਪ੍ਰਸ਼ਾਸਨ ਦੇ ਅਧਿਕਾਰੀ ਬੈਠੇ ਨੇ, ਜੁਆਇੰਟ ਕਮਿਸ਼ਨ ਸਾਹਿਬ ਬੈਠੇ ਨੇ, ਮੇਅਰ ਸਾਹਿਬ ਬੈਠੇ ਨੇ, ਮੈਂ ਹੱਥ ਜੋੜ ਕੇ ਇਹਨਾਂ ਦੇ ਅੱਗੇ ਬੇਨਤੀ ਕਰਦਾ ਕਿ ਇਸ ਪਰਿਵਾਰ ਦੀ ਹੁਣ ਤੁਸੀਂ ਆਪਾਂ ਇਕੱਠੇ ਹੋ ਕੇ ਸਾਰਿਆਂ ਨੇ ਇਸ ਪਰਿਵਾਰ ਦਾ ਖਿਆਲ ਰੱਖਣਾ। ਜੋ ਵੀ ਵਾਅਦੇ ਇਸ ਪਰਿਵਾਰ ਦੇ ਨਾਲ ਕੀਤੇ ਗਏ ਆ, ਹੋਰ ਸ਼ਹੀਦਾਂ ਨਾਲ ਕੀਤੇ ਗਏ ਆ, ਮੈਨੂੰ ਉਮੀਦ ਹੈ ਕਿ ਬਹੁਤ ਜਲਦ ਉਹਨਾਂ ਵਾਅਦਿਆਂ ਨੂੰ ਪੂਰਾ ਕੀਤਾ ਜਾਊਗਾ। ਸੋ ਅੰਤ ਵਿੱਚ ਇੱਕ ਵਾਰੀ ਫਿਰ ਇਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦੇ ਹਾਂ ਅਤੇ ਸੱਚੇ ਪਿਤਾ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਇਸ ਪਰਿਵਾਰ ਨੂੰ, ਇਸ ਭਾਣੇ ਨੂੰ ਜਨਮ ਦਾ ਬਲ ਬਖਸ਼ੇ ਅਤੇ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਇੰਨਾ ਕੁਛ ਕਹਿੰਦਾ ਹੋਇਆ ਖਿਮਾ ਦਾ ਜਾਚਕਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਜ਼ਰੀ ਲਗਾਵਾਂਗਾ ਸਮੂਹ ਸਰਦਾਰ ਇੰਦਰ ਮੋਹਨ ਸਿੰਘ ਕਾਦੀਆਂ ਜੀ ਦੀ, ਸਰਦਾਰ SDO ਸਾਹਿਬ ਸੁਸ਼ੀਲ ਕੁਮਾਰ ਜੀ, ਜਥੇਦਾਰ ਗੁਰਚਰਨ ਸਿੰਘ ਮਿਹਰਵਾਲ ਜੀ, ਸਰਦਾਰ ਕੁਲਵੰਤ ਸਿੰਘ ਗੌਸਗੜ੍ਹ ਜੀ ਦੀ, ਸਰਦਾਰ ਸੁਖਵਿੰਦਰ ਸਿੰਘ ਗੌਸਗੜ੍ਹ ਜੀ ਦੀ, ਅਤੇ ਮੈਂ ਸਾਰੇ ਜਿਹੜੇ ਬੁਲਾਰੇ ਨੇ ਬੜੇ ਉਹਨਾਂ ਦਾ ਧੰਨਵਾਦੀ ਹਾਂ ਕਿ ਉਹ ਆਪਣਾ ਟਾਈਮ ਦੇ ਵਿੱਚ ਹੀ ਆਪਣਾ ਸ਼ਰਧਾਂਜਲੀ ਨੂੰ ਪੂਰਾ ਕਰ ਰਹੇ ਨੇ। ਅਤੇ ਮੈਂ ਹੁਣ ਬੇਨਤੀ ਕਰਾਂਗਾ
ਸਰਦਾਰ ਜਸਵਿੰਦਰ ਸਿੰਘ ਬਲੀਏਵਾਲ ਜੀ ਨੂੰ ਕਿ ਉਹ 2 ਮਿੰਟ ਆਪਣੇ ਕੀਮਤੀ ਸ਼ਬਦ ਉਸ ਸ਼ਹੀਦ ਵੀ ਦੱਸਣ ਜਿਹੜੇ ਕਿ ਸਾਨੂੰ ਇਹ ਸੇਧ ਦੇ ਕੇ ਗਏ ਨੇ ਕਿ ਕਿਸ ਤਰੀਕਾ ਜੀਣਾ ਹੈ ਅਤੇ ਕਿਸ ਤਰੀਕੇ ਮਰਨਾ ਹੈ। ਸਰਦਾਰ ਜਸਵਿੰਦਰ ਸਿੰਘ ਜੀ ਜੁਗੋ ਜੁਗ ਅਟਲ ਚਵਰ ਸ਼ਤਰ ਤਖ ਤੇ ਮਾਲਕ ਹਾਜ਼ਰ ਨਾਜ਼ਰ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਦੁਖੀ ਪਰਿਵਾਰ ਦਾ ਦੁੱਖ ਵੰਡਾਉਣ ਆਈ ਸਮੁੱਚੀ ਸਤਸੰਗ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਫਰੀਦਾ ਦਰਿਆਵੇ ਕੰਨੇ ਬਗਲਾ ਬੈਠਾ ਕੇਲ ਕਰੇ ਕੇਲ ਕਰਿੰਦੇ ਹੰਝ ਨੂੰ ਅਚਿੰਤੇ ਬਾਜ ਪਏ ਬਾਜ ਪਏ ਤਸ ਰੱਬ ਦੇ ਕੇਲਾਂ ਵਿਸਰੀਆਂ ਜੋ ਮਨ ਚਿੱਤ ਨਾ ਚੇਤੇ ਸਨ ਸੋ ਗਾਲੀ ਰੱਬ ਦੀਆਂ ਨਰ ਚਾਹਿਤ ਕੁਛ ਔਰ ਔਰੇ ਕੀ ਔਰੇ ਪਈ ਚਿੱਤ ਵਿੱਚ ਰਹੋ ਠਗੌਰ ਨਾਨਕ ਫਾਸੀ ਗੱਲ ਪਰੀ ਸੰਗ ਸਖਾ ਸਭ ਧੱਜ ਗਏ ਕੋਈ ਨਾ ਨਿਵਿਓ ਸਾਥ ਕਹੋ ਨਾਨਕ ਇਹ ਬਿਪਤ ਮੈਂ ਟੇਕ ਏਕ ਰਘੁਨਾਥ ਦੇ ਮਹਾਂਵਾਕ ਅਨੁਸਾਰ ਸਵੇਰੇ 5 ਵਜੇ ਤੱਕ 8 ਵਜੇ ਤੱਕ ਕਿਸੇ ਵੀ ਪਰਿਵਾਰ ਨੂੰ ਕਿਸੇ ਜੀਵ ਨੂੰ ਕਿਸੇ ਦੋਸਤ ਨੂੰ ਕਿਸੇ ਮਿੱਤਰ ਨੂੰ ਇਸ ਗੱਲ ਦਾ ਚਿੱਤ ਚੇਤਾ ਵੀ ਨਹੀਂ ਸੀ ਕਿ ਲੁਧਿਆਣੇ ਦੇ ਸ਼ਹਿਰ ਵਿੱਚ ਕਿੱਡਾ ਵੱਡਾ ਹਾਦਸਾ ਵਾਪਰਨ ਵਾਲਾ ਹੈ। ਹਾਦਸਾ ਵਾਪਰਿਆ ਵੀ ਇਸ ਤਰੀਕੇ ਨਾਲ ਕਿ ਮੈਂ ਤਾਂ ਸਮਝਦਾ ਮੇਰੀ ਲਾਈਫ ਦੇ ਵਿੱਚ ਪਹਿਲਾ ਇਹ ਹਾਦਸਾ ਦੇਖਿਆ ਕਿ ਅੱਗ ਲੱਗਣ ਦੇ ਨਾਲ ਕਿਤੇ ਬਿਲਡਿੰਗਾਂ ਢਹਿ ਗਈਆਂ। ਮੈਂ 62 ਸਾਲ ਦੀ ਉਮਰ ਹਾਂ ਅਤੇ ਅੱਜ ਤੱਕ ਮੈਂ ਕਿਤੇ ਨਹੀਂ ਸੁਣਿਆ ਕਿ ਅੱਗ ਲੱਗੀ ਹੈ ਅਤੇ ਬਿਲਡਿੰਗ ਢਹਿ ਕੇ ਵੀ ਹੋ ਗਈ ਹੈ। ਇਹਦੇ ਕਾਰਨ ਕੀ ਨੇ, ਕਿਉਂ ਹੋਈ ਹੈ, ਇਹਦੇ ਵਿੱਚ ਤਾਂ ਪ੍ਰਸ਼ਾਸਨ ਹੀ ਦੱਸ ਸਕਦਾ, ਆਪਾਂ ਇਸ ਵਿੱਚ ਕੁਛ ਦੱਸ ਨਹੀਂ ਸਕਦੇ। ਪਰ ਜਿਸ ਤਰੀਕੇ ਨਾਲ ਅੱਗ ਲੱਗੀ ਹੈ, ਉਸ ਅੱਗ ਲੱਗਣ ਦੇ ਨਾਲ ਜਿਸ ਤਰ੍ਹਾਂ ਦਾ ਉੱਥੇ ਮਟੀਰੀਅਲ ਪਿਆ ਸੀ ਉਹ ਇੱਕ ਬਰੂਦ ਸੀ, ਬਰੂਦ। ਅਤੇ ਬਖਾਨ ਦੀ ਇਹ ਗੱਲ ਹੈ ਕਿ ਐਡਾ ਵੱਡਾ ਸ਼ਹਿਰ, 50 ਲੱਖ ਦੀ ਆਬਾਦੀ ਵਾਲਾ ਸ਼ਹਿਰ ਹੋਵੇ ਅਤੇ ਉਸ ਦੇ ਵਿੱਚ ਇਸ ਤਰ੍ਹਾਂ ਦੇ ਹਾਦਸਿਆਂ ਨਾਲ ਵਾਪਰਨ ਵਾਸਤੇ ਸਾਡੀ ਕਾਰਪੋਰੇਸ਼ਨ ਕੋਲ ਪੂਰੇ ਪ੍ਰਬੰਧ ਵੀ ਨਾ ਹੋਣੇ, ਬੜੇ ਦੁੱਖ ਦੀ ਗੱਲ ਹੈ। ਮਾਫ਼ ਕਰਨਾ, ਭਾਵੇਂ ਮੈਂ ਸਰਕਾਰ ਨਾਲ ਸੰਬੰਧਿਤ ਵਿੱਚ ਹਾਂ, ਪਰ ਸੱਚਾਈ ਹੈ, ਕੌੜਾ ਸੱਚ ਬੋਲੇ, ਕਿਉਂਕਿ ਉੱਥੇ ਮੈਂ ਵੀ ਗਿਆ। ਯਤਨਾਂ ਦੇ ਵਿੱਚ ਸਾਰੇ ਸਾਂਝੇ ਸੀ, ਤੁਹਾਡੇ ਵਿੱਚੋਂ ਵੀ ਬਹੁਤ ਸੱਜਣ ਗਏ ਹੋਣੇ ਆ, ਪਰ ਉੱਥੇ ਸਾਰੇ ਹੈਲਪਲੈਸ ਸੀ। ਔਰ ਜਿਨ੍ਹਾਂ ਸੱਜਣਾਂ ਨੇ, ਫਾਇਰ ਬ੍ਰਿਗੇਡ ਵਾਲਿਆਂ ਨੇ ਵੀ ਅਤੇ ਆਮ ਪਬਲਿਕ ਦੇ ਲੋਕਾਂ ਨੇ ਵੀ, ਜਿੰਨਾ ਯਤਨ ਕੀਤਾ ਉਹ ਬਹੁਤ ਥੋੜ੍ਹਾ ਸੀ, ਉਸ ਨੂੰ ਆਪਾਂ ਰੋਕ ਨਹੀਂ ਸਕੇ। ਅਤੇ ਆਪਾਂ ਇਸ ਨੂੰ ਇੱਕ ਗੁਰੂ ਦੇ ਹੁਕਮ ਅਨੁਸਾਰ ਇੱਕ ਭਾਣੇ ਦਾ ਸ਼ਬਦ ਵਰਤ ਲੈਂਦੇ ਹਾਂ, ਪਾਣਾ ਸੀ ਉਹ ਵਾਪਰਨਾ ਸੀ, ਇਸ ਤਰੀਕੇ ਨਾਲ ਹੀ ਹੋਣਾ ਸੀ ਭਾਣਾ। ਬਾਕੀ ਧਰਮਾਂ ਵਿੱਚ ਵੀ ਕਿਹਾ ਜਾਂਦਾ, ਥਿਊਰੀ ਆ, ਪਰ ਸਾਡੇ ਧਰਮ ਦੇ ਵਿੱਚ ਗੁਰੂ ਸਾਹਿਬ ਨੇ ਇਸ ਭਾਣੇ ਨੂੰ ਮੰਨਣ ਦੀ ਵਿਧੀ ਆਪਣੇ ਪਿੰਡੇ 'ਤੇ ਹੰਡਾਈ ਹੈ। ਜਦੋਂ ਇਸ ਤਰ੍ਹਾਂ ਦਾ ਭਾਣਾ ਸਿੱਖ ਪੰਥ ਵਿੱਚ ਆਉਂਦਾ ਅਤੇ ਸਾਡੇ ਸਾਹਮਣੇ
ਚਮਕੌਰ ਸਾਹਿਬ ਦੀ ਧਰਤੀ ਆ ਕੇ ਖੜੀ ਹੋ ਜਾਂਦੀ, ਜਿੱਥੇ ਬਾਬਾ ਗੁਰੂ ਗੋਬਿੰਦ ਸਿੰਘ ਨੇ ਆਪਣੇ ਪੁੱਤਰਾਂ ਨੂੰ ਆਪਣੇ ਹੱਥੀਂ ਤਿਆਰ ਕਰਕੇ ਸ਼ਹਾਦਤ ਦਾ ਜਾਮ ਪਿਆ। ਸਾਡੇ ਸਾਹਮਣੇ ਫਤਿਹਗੜ੍ਹ ਸਾਹਿਬ ਦੀ ਧਰਤੀ ਆ ਜਾਂਦੀ, ਜਿੱਥੇ 7 ਸਾਲ ਅਤੇ 9 ਸਾਲ ਦੇ ਪੁੱਤਰਾਂ ਨੇ ਨੀਹਾਂ ਵਿੱਚ ਚਿਣਾ ਕੇ ਆਪਣੇ ਆਪ ਨੂੰ ਸ਼ਹਾਦਤ ਦਿੱਤੀ। ਅਤੇ ਸਾਨੂੰ ਇੱਕ ਗੁਰੂ ਦੇ ਸਿੱਖਾਂ ਨੂੰ ਸਮਝਾਉਣ ਵਾਸਤੇ ਵੀ ਜਦੋਂ ਇਸ ਤਰ੍ਹਾਂ ਦਾ ਭਾਣਾ ਕੋਈ ਵਾਪਰ ਜਾਵੇ ਤਾਂ ਗੁਰਸਿੱਖ ਪਰਿਵਾਰ ਨੇ ਉਸ ਭਾਣੇ ਵਿੱਚ ਕਿਵੇਂ ਚੱਲਣਾ। ਮੈਂ ਬਹੁਤਾ ਸਮਾਂ ਨਹੀਂ ਲੈਣਾ, ਮੈਂ ਬਹੁਤਾ ਗੁਰੂਆਂ ਨੂੰ ਚਾਹੁੰਦਾ। ਪੰਚਮ ਪਾਤਸ਼ਾਹ ਤੱਤੀ ਤਵੀ ਦੇ ਬੈਠੇ ਨੇ, ਬੜਾ ਕਹਿਰ ਦਾ ਸਮਾਂ। ਸਾਈਂ ਮੀਆਂ ਮੀਰ ਉਹਨਾਂ ਕੋਲ ਜਾਂਦਾ ਅਤੇ ਕਹਿੰਦਾ, ਸੱਚੇ ਪਾਤਸ਼ਾਹ ਮੈਥੇ ਬਰਦਾਸ਼ਤ ਨਹੀਂ ਹੁੰਦਾ ਇਹ ਤੁਹਾਡੇ ਨਾਲ ਜਿਸ ਤਰ੍ਹਾਂ ਦਾ ਹੋ ਰਿਹਾ, ਅਤੇ ਤੁਸੀਂ ਮੈਨੂੰ ਹੁਕਮ ਕਰੋ ਮੈਂ ਦਿੱਲੀ ਅਤੇ ਲਾਹੌਰ ਦੀ ਇੱਟ ਨਾਲ ਇੱਟ ਵਜਾ ਦਿਆਂ। ਪੰਚਮ ਪਾਤਸ਼ਾਹ ਨੇ ਇੱਕੋ ਸ਼ਬਦ ਵਰਤਿਆ ਸੀ, ਸਾਈਂ ਮੀਆਂ ਮੀਰ ਤੂੰ ਮੈਥੋਂ ਇਹ ਕਹਿ ਰਿਹਾ ਅਤੇ ਮੈਂ ਕੀ ਨਹੀਂ ਕਰ ਸਕਦਾ, ਇਹ ਅਵਤਾਰ ਪੁੱਤ ਦਾ ਹੁਕਮ ਆ ਉਸਦਾ ਭਾਣਾ। ਅਤੇ ਉਹਨਾਂ ਨੇ ਸ਼ਬਦ ਉਚਾਰਨ ਕੀਤਾ ਸੀ, ਤੇਰਾ ਭਾਣਾ ਬੀਠਾ ਲਾਗੇ ਨਾਨਕ ਨਾਮ ਪਦਾਰ ਪਵਾਂਗੇ। ਸੱਚੇ ਪਾਤਸ਼ਾਹ ਇਹਨਾਂ ਪਰਿਵਾਰਾਂ 'ਤੇ ਇਸ ਪਰਿਵਾਰ 'ਤੇ ਕਿਰਪਾ ਕਰ, ਤੇਰਾ ਭਾਣਾ ਮੰਨ ਸਕਣ ਮੰਨ ਸਕਣ ਮੰਨ ਸਕਣ। ਵਾਹਿਗੁਰੂ ਜੀ ਕਾ ਖਾਲਸਾ। ਸਰਦਾਰ ਬਲੀਆਂਵਾਲ ਸਾਹਿਬ ਨੇ ਭਾਣਾ ਮੰਨਣ ਦੀ ਗੱਲ ਬੜੇ ਵਿਸਥਾਰਪੂਰਵਕ ਸਮਝਾਈ ਹੈ, ਪਰ ਜਿਨ੍ਹਾਂ ਦੇ ਪਰਿਵਾਰ 'ਤੇ ਬੀਤਦੀ ਹੈ, ਜਿਨ੍ਹਾਂ ਦਾ ਪਰਿਵਾਰ ਦਾ ਨੌਜਵਾਨ ਪੁੱਤ ਚਲਾ ਜਾਵੇ, 3 ਧੀਆਂ ਉਸ ਦੇ ਘਰ ਦੇ ਵਿੱਚ ਸੀ, 1 7 ਸਾਲ ਦੀ 5 ਸਾਲ ਦੀ 2 ਮਹੀਨਿਆਂ ਦੀ, ਉਸ ਪਰਿਵਾਰ 'ਤੇ ਕੀ ਬੀਤਦੀ ਹੈ ਉਹ ਪਰਿਵਾਰ ਹੀ ਜਾਣਦੇ ਹਨ। ਅਤੇ ਅਸੀਂ ਵੀ ਹੁਣ ਅੱਜ ਸਾਰੇ ਜਾਣੇ ਸਾਰੀ ਸੰਗਤੀ ਰੂਪ ਦੇ ਵਿੱਚ ਉਸ ਨੂੰ ਆਪਣਾ ਪਰਿਵਾਰ ਸਮਝਦੇ ਹੋਏ, ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ, ਅੱਜ ਅਸੀਂ ਜ਼ਰੂਰ ਉਹਨਾਂ ਲਈ ਕੁਛ ਨਾ ਕੁਛ 10 ਰੁਪਈਏ 20 ਰੁਪਈਏ 50 ਰੁਪਈਏ ਜ਼ਰੂਰ ਅਸੀਂ ਉਹਨਾਂ ਦੇ ਪਰਿਵਾਰ ਨੂੰ ਤੁਰੰਤ ਸਹਾਇਤਾ ਦੇ ਕੇ ਜਾਈਏ। ਕਿਉਂਕਿ ਜੋ ਸਰਕਾਰੀ ਸਹਾਇਤਾ ਉਸਨੂੰ ਮਿਲਣ ਲਈ 6 ਮਹੀਨੇ ਸਾਲ ਪਤਾ ਨਹੀਂ ਕਿੰਨਾ ਚਿਰ ਲੱਗ ਸਕਦਾ, ਔਰ ਇਹ ਸਾਨੂੰ ਸਾਰਿਆਂ ਨੂੰ ਇਸ ਗੱਲ ਲਈ ਪਤਾ ਹੋਣਾ ਚਾਹੀਦਾ, ਕਿਉਂਕਿ ਅੱਜ ਪਰਿਵਾਰ 'ਤੇ ਅੱਜ ਵਿਪਤਾ ਖੜੀ ਹੈ। ਅੱਜ ਵਿਪਤਾ ਦੀ ਘੜੀ ਦੇ ਵਿੱਚ ਅਸੀਂ ਜੁੜੇ ਹਾਂ ਤਾਂ ਕਿ ਉਸ ਪਰਿਵਾਰ ਨੂੰ ਸਹਾਰਾ ਦੇਈਏ। ਇੰਨੀ ਕੁ ਮੇਰੀ ਬੇਨਤੀ ਹੈ। ਅਤੇ ਮੈਂ ਸ਼ੁਰੂ ਹੋ ਗਿਆ ਜੀ, ਆਪਣੇ ਸਰਦਾਰ ਜਸਵਿੰਦਰ ਸਿੰਘ ਬਲੀਆਂਵਾਲ ਜੀ ਨੇ 2000 ਰੁਪਈਆ ਪਰਿਵਾਰ ਲਈ ਭੇਜਿਆ, ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਅਤੇ ਮੈਂ ਹੁਣ ਬੇਨਤੀ ਕਰਾਂਗਾ ਸਾਡੇ ਕਮਿਸ਼ਨਰ ਸਾਹਿਬ, ਸਿਰਫ 3 ਬੁਲਾਰੇ ਹੋਰ ਨੇ ਜਿਹੜੇ ਮੈਂ ਬੁਲਾਉਣੇ ਨੇ, ਅਤੇ ਕਮਿਸ਼ਨਰ ਸਾਹਿਬ ਸਰਦਾਰ ਜਸਕਰਨ ਸਿੰਘ ਜੀ ਜਿਹੜੇ ਕਿ ਸਿਰਫ 2 ਮਿੰਟ ਲਈ ਸ਼ਰਧਾਂਜਲੀ ਦੇ ਰੂਪ ਦੇ ਵਿੱਚ ਆਪਣੇ ਪਰਿਵਾਰ ਨੂੰ ਸ਼ਰਧਾਂਜਲੀ ਦੇਣਗੇ, ਅਤੇ ਉਹਨਾਂ ਦੇ ਬੈਠੇ ਨੇ ਉਹਨਾਂ ਨੂੰ ਦੇ ਦਿਓ ਜੀ ਪਰਿਵਾਰਕ ਮੈਂਬਰ। ਹਾਂਜੀ ਪਰਮ ਸਤਿਕਾਰਯੋਗ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਾਜ਼ਰੀ ਵਿੱਚ ਸਾਧ ਸੰਗਤ ਜੀ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। 20 ਨਵੰਬਰ ਸਵੇਰ ਦਾ ਟਾਈਮ ਸਾਡੇ ਨਗਰ ਨਿਗਮ ਵਾਸਤੇ ਬਹੁਤ ਕਹਿਰ ਦਾ ਦਿਨ ਲੈ ਕੇ ਆਇਆ।
ਲੁਧਿਆਣਾ ਵੱਡਾ ਸ਼ਹਿਰ ਹੈ, ਸਨਅਤੀ ਸ਼ਹਿਰ ਹੈ, ਰੋਜ਼ਾਨਾ ਹੀ ਅੱਗ ਦੀਆਂ ਵਾਰਦਾਤਾਂ ਹੁੰਦੀਆਂ ਨੇ ਅਤੇ ਸਾਡੇ ਮੁਲਾਜ਼ਮ ਰੋਜ਼ਾਨਾ ਹੀ ਜਾ ਕੇ ਉਹਨਾਂ ਨੂੰ ਨਜਿੱਠਦੇ ਨੇ, ਉਹਨਾਂ ਨੂੰ ਸ਼ਾਂਤ ਕਰਦੇ ਨੇ ਅਤੇ ਆਪਣਾ ਫਰਜ਼ ਪੂਰਾ ਕਰਦੇ ਨੇ। ਪਰ ਉਸ ਦਿਨ ਜਦੋਂ ਸਵੇਰੇ 8 ਵਜੇ ਸਾਨੂੰ ਸੂਚਨਾ ਮਿਲੀ, 8:10 ਸਾਡੀ ਜਿਹੜੀਆਂ ਫਾਇਰ ਟੈਂਡਰਸ ਨੇ 6 ਮਸ਼ੀਨਾਂ ਸਾਡੀਆਂ ਤੁਰੰਤ ਪਹੁੰਚ ਗਈਆਂ ਅਤੇ ਬਾਕੀ ਵੀ ਪਹੁੰਚ ਗਈਆਂ। ਉਸ ਤੋਂ ਬਾਅਦ ਤਕਰੀਬਨ 4 ਘੰਟੇ ਅੱਗ ਲੱਗਣ ਤੋਂ ਬਾਅਦ ਜਦੋਂ ਸਾਡੇ 9 ਮੁਲਾਜ਼ਮ ਸਾਥੀ ਜਿਹੜੇ ਉਹ ਬਿਲਡਿੰਗ ਦੇ ਅੰਦਰ ਸਨ, ਉਸ ਵੇਲੇ ਅਚਾਨਕ ਬਿਲਡਿੰਗ ਢਹਿ ਗਈ, ਜਿਸ ਕਰਕੇ ਉਹ ਮਲਬੇ ਥੱਲੇ ਦੱਬ ਕੇ ਉਹ ਸਾਰੇ ਦੇ ਸਾਰੇ ਹੀ ਸ਼ਹੀਦ ਹੋ ਗਏ। 1975-76 ਦੇ ਵਿੱਚ ਕਾਰਪੋਰੇਸ਼ਨ ਹੋਣ ਦੇ ਵਿੱਚ ਆਈ ਹੈ ਅਤੇ ਪਹਿਲੀ ਵਾਰ ਹੋਇਆ ਕਿ ਐਡਾ ਵੱਡਾ ਹਾਦਸਾ ਹੋਇਆ ਜਿਸ ਦੇ ਵਿੱਚ ਇੰਨੀ ਵੱਡੀ ਗਿਣਤੀ ਵਿੱਚ ਸਾਡੇ ਮੁਲਾਜ਼ਮ ਸਾਥੀ ਸਭ ਛੱਡ ਕੇ ਗਏ। ਇਹ ਨਾ ਹੀ ਇਹ ਸਮਾਂ ਹੈ, ਨਾ ਹੀ ਇਹ ਉਚਿਤ ਤਰੀਕਾ ਹੈ, ਢੰਗ ਹੈ ਅਸੀਂ ਦੋਸ਼ ਕੱਢੀਏ ਇੱਕ ਦੂਜੇ ਦਾ, ਪਰ ਜੋ ਸਾਨੂੰ ਧੱਕਾ ਲੱਗਾ ਹੈ ਉਹ ਨਾ ਕਹਿਣ ਵਾਲਾ ਹੈ ਨਾ ਸਹਿਣ ਵਾਲਾ ਹੈ। ਕਿਉਂਕਿ ਜੋ ਬੱਚੇ ਸ਼ਹੀਦ ਹੋਏ ਨੇ ਉਹਨਾਂ ਨੇ ਆਪਣੇ ਫਰਜ਼ ਦਾ ਅੰਜਾਮ ਦਿੰਦੇ ਹੋਏ, ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ, ਆਪਣੀਆਂ ਜੋ ਜਾਨਾਂ ਵਾਰੀਆਂ ਨੇ ਉਹ ਸਾਡੇ ਸਾਰਿਆਂ ਲਈ ਇੱਕ ਮਿਸਾਲ ਬਣ ਗਏ ਨੇ ਅਤੇ ਆਪਣੀ ਫਰਜ਼ ਨੂੰ, ਆਪਣੀ ਡਿਊਟੀ ਨੂੰ ਕਿਵੇਂ ਅੰਜਾਮ ਦੇਣਾ ਉਹ ਸਾਡੇ ਲਈ ਇੱਕ ਦਿਸ਼ਾ ਨਿਰਦੇਸ਼ ਦੇ ਕੇ ਗਏ। ਮੈਂ ਸਰਦਾਰ ਸੁਖਦੇਵ ਸਿੰਘ ਸ਼ਹੀਦ ਜੋ ਸਾਡੇ ਫਾਇਰ ਕਰਮੀ ਸਨ ਉਹਨਾਂ ਦੇ ਪਰਿਵਾਰ ਨੂੰ ਇਹ ਭਰੋਸਾ ਦਿਵਾਉਣਾ ਚਾਹੁੰਦਾ ਕਿ ਸਮੁੱਚਾ ਲੁਧਿਆਣਾ ਕਾਰਪੋਰੇਸ਼ਨ ਇਸ ਦੁੱਖ ਦੀ ਘੜੀ ਵਿੱਚ ਤੁਹਾਡੇ ਨਾਲ, ਤੁਹਾਡੇ ਦੁੱਖ ਦੇ ਵਿੱਚ ਸ਼ਰੀਕ ਹੈ ਅਤੇ ਸਾਡੇ ਲਈ ਜੋ ਵੀ ਤੁਸੀਂ ਜਦੋਂ ਵੀ ਹੁਕਮ ਕਰੋਗੇ ਅਸੀਂ ਆਪਣੀ ਵਿੱਥ ਤੋਂ ਬਾਹਰ ਜਾ ਕੇ ਤੁਹਾਡੇ ਨਾਲ ਖੜ੍ਹੇ ਹਾਂ, ਤੁਹਾਡੀ ਸਹਾਇਤਾ ਕਰਾਂਗੇ ਜਿਸ ਤਰੀਕੇ ਨਾਲ ਵੀ ਹੋਏਗੀ। ਇਹ ਠੀਕ ਹੈ, ਦੁੱਖ ਬਹੁਤ ਵੱਡਾ ਹੈ, ਇਹ ਵੱਡਿਆਂ ਹੀ ਘੱਟ ਹੋਣਾ ਹੈ ਅਤੇ ਇਸ ਦੁੱਖ ਦੀ ਘੜੀ ਦੇ ਵਿੱਚ ਸਾਨੂੰ ਇਸ ਪਰਿਵਾਰ ਦੇ ਨਾਲ ਖੜ੍ਹਨ ਦੀ ਲੋੜ ਹੈ। ਇਸ ਦੇ ਲਈ ਜੋ ਸਰਕਾਰ ਵੱਲੋਂ ਰੰਗੀਰ ਸਿੰਘ ਜੀ ਜਿਹੜੇ ਬਿਜਲੀ ਬੋਰਡ ਦੇ ਪ੍ਰਧਾਨ ਨੇ ਅਤੇ ਉਹ ਸਾਰੇ ਜਿੰਨੇ ਵੀ ਇਸ ਇਲਾਕੇ ਦੀਆਂ ਪੰਚਾਇਤਾਂ ਨੇ ਉਹਨਾਂ ਦੇ ਸਰਪੰਚ ਸਾਹਿਬ, ਪੰਚ ਸਾਹਿਬਾਨ, ਮੈਂਬਰ ਸਾਹਿਬਾਨ ਉਹ ਸਾਰੇ ਸਾਡੇ ਇੱਥੇ ਪਹੁੰਚੇ ਨੇ, ਕਿਉਂਕਿ ਜੇ ਅਗਰ ਹਰੇਕ ਨੂੰ ਟਾਈਮ ਦੇਣ ਲੱਗੀਏ ਤਾਂ ਬਹੁਤ ਟਾਈਮ ਹੋ ਜਾਏਗਾ, ਇਸ ਲਈ ਸਾਰਿਆਂ ਤੋਂ ਹੱਥ ਜੋੜ ਕੇ ਮਾਫ਼ੀ ਮੰਗਦੇ ਹਾਂ। ਅਤੇ ਹੁਣ ਮੈਂ ਬੇਨਤੀ ਕਰਾਂਗਾ ਸਾਹਿਬ ਜੀ, ਹਾਜ਼ਰੀ ਬੈਠੀ ਸਾਹਿਬ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਅੱਜ ਬੜੀ ਦੁੱਖ ਦੀ ਘੜੀ ਜੋ ਕਿ 30 ਤਰੀਕ ਨੂੰ ਸ਼ਹੀਦੀ ਪ੍ਰਾਪਤ ਕਰਕੇ ਗਏ ਹੈ ਔਰ ਵੱਡੀ ਗਿਣਤੀ 'ਚ ਏਰੀਏ ਸਰਪੰਚ ਸਾਹਿਬ, ਮੈਂਬਰ ਸਾਹਿਬ ਆ, ਨਗਰ ਨਿਗਮ ਦੇ ਮੇਅਰ ਸਾਹਿਬ, ਕਮਿਸ਼ਨਰ ਸਾਹਿਬ ਦੇ ਸਮੁੱਚੇ ਸਟਾਫ ਔਰ ਸਾਡੇ ਬਿਜਲੀ ਬੋਰਡ ਦੇ ਮੁਲਾਜ਼ਮ ਅਫੀਸਰ ਸਾਹਿਬਾਨ ਔਰ ਵੱਡੀ ਗਿਣਤੀ 'ਚ ਰਿਸ਼ਤੇਦਾਰ ਭੈਣ ਭਾਈ ਅੱਜ ਬੜੀ ਦੁੱਖ ਦੀ ਘੜੀ 'ਚ ਬੈਠੇ ਆ। ਮੇਰੇ ਤੋਂ ਪਹਿਲਾਂ ਜੋ ਕਮਿਸ਼ਨ ਸਾਹਿਬ ਕਹਿ ਗਿਆ ਬੜੀ ਵਧੀਆ ਗੱਲ ਹੈ, ਅਸੀਂ ਪਹਿਲੇ ਤਾਂ ਮੰਗ ਕਰਾਂਗੇ ਪਰਿਵਾਰ ਵੱਲੋਂ
ਵੀ ਜਿਹੜੀ ਫੌਰੀ ਮਦਦ ਹੈ ਜਿਹੜੀ ਸਰਕਾਰ ਵੱਲੋਂ ਸਿੱਧੂ ਸਾਹਿਬ ਵੱਲੋਂ 10-10 ਲੱਖ ਦੀ ਆ ਪਰਿਵਾਰ ਨੂੰ ਦਿੱਤੀ ਜਾਵੇ। ਬਾਕੀ ਅਸੀਂ ਸਮਾਜ ਦੇ ਵਿੱਚ ਵਿਚਰਦੇ ਹਾਂ, ਸਮਾਜ ਦੇ ਅੰਦਰ ਸਾਰੇ ਤਰ੍ਹਾਂ ਦੇ ਲੋਕ ਨੇ, ਪ੍ਰਿਟੀਕਲ ਵੀ, ਧਾਰਮਿਕ ਵੀ, ਸੇਵਾਦਾਰ ਵੀ। ਜਿਸ ਤਰ੍ਹਾਂ ਕਿ ਮੇਰੇ ਤੋਂ ਪਹਿਲੇ ਸਟੇਟ ਸੈਕਟਰੀ ਵੀਰ ਨੇ ਬੇਨਤੀ ਕੀਤੀ ਹੈ ਵੀ ਉਹ ਆਪਣੇ ਵੱਲੋਂ ਜਿੰਨੀ ਵੀ ਸਹਾਇਤਾ ਉਸ ਪਰਿਵਾਰ ਦੀ, ਉਸ ਬੱਚੀਆਂ ਦੀ ਕੀਤੀ ਜਾਵੇ। ਦੂਸਰੇ ਨੰਬਰ 'ਤੇ ਗੁਰਬਾਣੀ ਦੇ ਵਿੱਚ ਲਿਖਿਆ ਸਾਡੇ ਜਥੇਦਾਰ ਸਾਹਿਬਾਨਾਂ ਨੇ ਕੀਰਤਨ ਬੜਾ ਵਧੀਆ ਕੀਤਾ, ਭਾਣੇ ਦੀ ਗੱਲ ਕੀਤੀ ਹੈ, ਮੰਨਣਾ ਪੈਣਾ ਪਰ ਕਹਿਣਾ ਸੌਖਾ, ਸਬਕ ਦੋ ਨੇ, ਸਹਿਣਾ ਬੜਾ ਔਖਾ। ਕਿਉਂਕਿ ਉਸ ਲੜਕੀ ਤੋਂ, ਉਸ ਬੀਬੀ ਤੋਂ ਪੁੱਛਿਆ ਜਾਵੇ ਜਿਹੜਾ ਸਿਰ ਤੋਂ ਜੀਵਨ ਸਾਥੀ ਤੁਰ ਗਿਆ, ਉਸ ਮਾਂ ਪਿਓ ਤੋਂ ਪੁੱਛ ਲਿਆ ਜਾਵੇ ਜਿਹੜੇ ਮਿਹਨਤੀ ਕਿਰਤ ਕਰ ਸੀ, ਉਹਨਾਂ ਦਾ ਜਵਾਨ ਬੱਚਾ ਤੁਰ ਗਿਆ, ਉਹ ਛੋਟੀ ਛੋਟੀਆਂ ਲੜਕੀਆਂ, ਬੱਚੇ, ਸੂ ਬੱਚੇ ਜਿਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਸਾਡਾ ਪਿਓ ਕੰਮ 'ਤੇ ਗਿਆ ਅਤੇ ਕਦੋਂ ਆਉਣਾ, ਉਹਨਾਂ ਨੂੰ ਸਹਿਣਾ ਬਹੁਤ ਔਖਾ, ਕਹਿਣਾ ਬੜਾ ਸੌਖਾ। ਅੱਜ ਸਰਕਾਰਾਂ ਦੀ ਗੱਲ ਮੈਂ ਨਹੀਂ ਕਰਨੀ ਚਾਹੁੰਦਾ ਕਿ ਦੁੱਖ ਦੀ ਘੜੀ 'ਚ ਬੈਠੇ ਹਾਂ, ਕਿਤੇ ਨਾ ਕਿਤੇ ਇਸ਼ਾਰਾ ਕਰਦਾ ਸਾਡਾ ਪ੍ਰਸ਼ਾਸਨ, ਸਾਡੀ ਸਰਕਾਰੀ ਮਸ਼ੀਨਰੀ ਜਾਂ ਸਾਡੀਆਂ ਸਰਕਾਰਾਂ ਪੂਰੀ ਜ਼ਿੰਮੇਵਾਰੀ ਸਮਝਦੀਆਂ ਹੋਣ ਅਤੇ ਸ਼ਾਇਦ ਜਿਹੜੇ ਨੌ ਸਾਡੇ ਸਾਥੀ ਨਗਰ ਨਿਗਮ ਦੇ ਕਰਮਚਾਰੀ ਸ਼ਹੀਦ ਪ੍ਰਾਪਤ ਕਰ ਗਏ ਆ ਸ਼ਹੀਦੀ, ਉਹਨਾਂ ਤੋਂ ਇਲਾਵਾ ਆਮ ਜਨਤਾ ਵੀ ਕਰ ਗਈ ਹੈ, ਅਤੇ ਜੇ ਸਾਡੀਆਂ ਨਿਗਹਿਦੀਆਂ ਨਾ ਹੋਣ, ਜੇ ਅਸੀਂ ਆਪਣੀ ਜ਼ਿੰਮੇਵਾਰੀ ਫਰਜ਼ ਸਮਝੀਏ ਤਾਂ ਸ਼ਾਇਦ ਇਹੀਆਂ ਜਿਹੜੀਆਂ ਜਾਨਾਂ ਕੀਮਤੀ ਨੇ ਬਚਾਈਆਂ ਜਾ ਸਕਦੀਆਂ। ਸਾਹਨੇਵਾਲ ਹਲਕਾ ਇੰਚਾਰਜ ਬੀਬੀ ਸਤਵਿੰਦਰ ਕੌਰ ਬਿੱਟੀ ਜੀ 2 ਮਿੰਟ ਸੰਗਤਾਂ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ ਅਤੇ ਉਸ ਤੋਂ ਬਾਅਦ ਮੇਹਰ ਸਾਹਿਬ ਤੋਂ ਬਾਅਦ ਆਪਾਂ ਇਸ ਦੀ ਸਮਾਪਤੀ ਕਰ ਦੇਣੀ ਹੈ। ਪਵਿੱਤਰ ਹਜ਼ੂਰੀ ਵਿੱਚ ਅਤੇ ਸ਼ਹੀਦ ਸੁਖਦੇਵ ਸਿੰਘ ਜੀ ਦੀ ਅੰਤਿਮ ਅਰਦਾਸ ਵਿੱਚ ਸ਼ਾਮਿਲ ਸਮੁੱਚੀ ਸਾਧ ਸੰਗਤ ਜੀਓ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਸ਼ਹੀਦੀ ਭਰੀ ਅਰਦਾਸ ਵਿੱਚ ਹਰ ਇੱਕ ਦੇ ਅੰਦਰੋਂ ਅਰਦਾਸ ਨਿਕਲੀ ਹੈ ਕਿ ਸੱਚੇ ਪਾਤਸ਼ਾਹ ਇਸ ਪਰਿਵਾਰ ਨੂੰ ਆਸ਼ੀਰਵਾਦ ਦਿਓ ਤਾਂ ਕਿ ਇਹ ਇਸ ਦੁੱਖ ਦੀ ਘੜੀ 'ਚੋਂ ਅੱਗੇ ਵੱਧ ਸਕੇ। ਸਾਡੇ ਮੇਹਰ ਸਾਹਿਬ ਸਰਦਾਰ ਹਰਚਰਨ ਸਿੰਘ ਗੋਲਪੜੀਆ ਜੀ, ਸਾਰੀ ਸੰਗਤ ਦਾ ਜੋ ਵੀ ਸ਼ੋਭਿਤ ਹਾਜ਼ਰ ਨਾਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਐਸੀ ਕਰਨੀ ਕਰਕੇ ਸੁਖਦੇਵ ਸਿੰਘ ਚਿੱਤੇ ਨਹੀਂ ਸੀ, ਪਤਾ ਹੁੰਦਾ ਕਿ ਪਤਾ ਨਹੀਂ ਅਗਲੇ ਪਾਸਿਓਂ ਕਿਹੜੀ ਗੋਲੀ ਸਾਡੇ ਅੱਗੇ ਲੱਗ ਜਾਣੀ ਹੈ। ਠੀਕ ਉਸੇ ਤਰ੍ਹਾਂ ਇਹ ਵੀ ਇੱਕ ਫੋਰਸ ਹੈ ਸਾਡੀ, ਫਾਇਰ ਬ੍ਰਿਗੇਡ ਫੋਰਸ, ਔਰ ਇਹਦਾ ਵੀ ਪਰਚੀ ਲਈ ਪੈਰਾਮੀਟਰ ਵੀ ਉਸੇ ਤਰ੍ਹਾਂ ਦੇ ਰੱਖੇ ਜਾਂਦੇ ਹੈ ਕਿ ਅੱਜ ਦੇ ਵਿੱਚ ਨਾਲ ਅਸੀਂ ਖੇਡ ਰਹੇ ਹਾਂ। ਪਤਾ ਨਹੀਂ ਕਦੋਂ ਸਾਡੇ ਨਾਲ ਕੋਈ ਇਹੋ ਜਿਹਾ ਹਾਦਸਾ ਵਾਪਰ ਜਾਣਾ, ਲੇਕਿਨ ਜਿਸ ਤਰ੍ਹਾਂ ਕਮਿਸ਼ਨਰ ਸਾਹਿਬ ਨੇ ਦੱਸਿਆ ਕਿ ਸਾਡੀ ਹਿਸਟਰੀ ਦੇ ਵਿੱਚ ਇਹ ਪਹਿਲੀ ਵਾਰੀ ਹੋ ਗਈ ਹੈ, ਚਾਹੇ ਨਗਰ ਨਿਗਮ ਦੇ ਕਿਸੇ ਮੁਲਾਜ਼ਮ ਦੀ ਗਈ ਹੈ, ਕਿਸੇ ਨਾ ਕਿਸੇ ਪਰਿਵਾਰ 'ਚ ਇੱਕ ਚੀਜ਼ ਹੈ, ਪਰ ਉਹ ਪਰਿਵਾਰ ਇਹ ਜਾਣਦਾ ਹੈ ਕਿ ਬਾਕੀ ਦਾ ਸਮਾਂ ਕਿਸ ਤਰ੍ਹਾਂ ਨਿਕਲਣਾ। ਆਪਾਂ ਇਸ ਗੱਲ 'ਤੇ ਵੀ ਧਾਰਨੀ ਹੈ ਕਿ ਸਮਾਂ, ਸਥਾਨ, ਵਿਧੀ ਇਹ ਚੀਜ਼ਾਂ ਮੁਕਰਰ ਨੇ, ਕਿਸ ਤਰ੍ਹਾਂ ਹੋਣੀਆਂ, ਕਿੱਥੇ ਆਉਣੀਆਂ, ਕਦੋਂ ਆਉਣੀਆਂ, ਇਹਨੂੰ ਕੋਈ ਬਦਲ ਨਹੀਂ ਸਕਦਾ। ਇਹ ਕਿੰਨੀਆਂ ਚੀਜ਼ਾਂ ਇਕੱਠੀਆਂ ਹੁੰਦੀਆਂ,
ਤਾਂ ਹਾਦਸੇ ਵਾਪਰਦੇ ਰਹੇ, ਟ੍ਰੇਨ ਐਕਸੀਡੈਂਟ ਹੁੰਦੇ ਆ, ਏਅਰ ਕ੍ਰੈਸ਼ ਹੁੰਦਾ ਹੈ, ਬੱਸ ਐਕਸੀਡੈਂਟ ਹੁੰਦੇ ਰਹੇ। ਉਸੇ ਤਰ੍ਹਾਂ ਹੀ ਇਹ ਕਿੰਨੇ ਲੋਕਾਂ ਦੇ ਵਿਧੀ ਇੱਕੋ ਬਣੇ ਬਹੁਤ ਬਣਾਈ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਬੜੇ ਹੀ ਸੀਮਤ ਸਾਧਨਾਂ ਦੇ ਨਾਲ ਸਾਡੀ ਇਹ ਫੋਰਸ ਸ਼ੁਰੂ ਤੋਂ ਲੈ ਕੇ ਆਪਣੀ ਜ਼ਿੰਮੇਦਾਰੀ ਨਿਭਾਉਂਦੀ ਆਉਂਦੀ ਹੈ। ਖਾਸ ਤੌਰ 'ਤੇ ਦੀਵਾਲੀ ਦੀ ਰਾਤ ਇਹ ਸਾਡੀ ਫਾਇਰ ਬ੍ਰਿਗੇਡ ਦੀ ਫੋਰਸ ਕਿਸ ਤਰ੍ਹਾਂ ਨਿਭਾਉਂਦੀ ਹੈ, ਜਾਂ ਇਹ ਜਾਣਦੇ ਜਾਂ ਉਹ ਘਰ ਪੁੱਟ ਜਾਣਦਾ। ਮੈਂ ਆਪਣੇ ਸਮੇਂ 'ਚ ਬੈਠੇ ਨੇ ਭੁਪਿੰਦਰ ਸਿੰਘ ਇਹਨਾਂ ਦੇ ਨਾਲ ਸਲਾਹ ਕਰਕੇ ਇੱਕ ਪਰੰਪਰਾ ਸ਼ੁਰੂ ਕੀਤੀ ਕਿ ਉਸ ਦਿਨ ਸ਼ਾਮ ਨੂੰ ਪਹਿਲਾਂ ਸਾਰੇ ਫਾਇਰ ਬ੍ਰਿਗੇਡ ਦੇ ਸਟਾਫ ਨੂੰ ਇਕੱਠੇ ਹੋ ਕੇ ਇਸ ਖੁਸ਼ੀ ਨੂੰ ਸਾਂਝਾ ਕੀਤਾ ਜਾਏ, ਕਿਉਂਕਿ ਇਹਨਾਂ ਪਰਿਵਾਰਾਂ 'ਚ ਉਹਨਾਂ ਨੂੰ ਮੌਕਾ ਨਹੀਂ ਮਿਲਦਾ ਜਾ ਕੇ ਪਰਿਵਾਰ ਨਾਲ ਉਹ ਦੀਵਾਲੀ ਜਿਹੜੀ ਹੈ ਖੁਸ਼ੀ ਨਾਲ ਮਨਾ ਸਕਣ। ਜਗ੍ਹਾ ਜਗ੍ਹਾ ਵਕਤ ਨਹੀਂ ਹੁੰਦੀ ਹੈ, ਉਹਦੇ ਨਾਲ ਜੂਝਣਾ ਪੈਂਦਾ ਸਾਰੀ ਰਾਤ। ਪਰ ਮਿੰਦਰ ਜੀ ਨੂੰ ਪਤਾ ਹੈ, ਖਾਸ ਤੌਰ 'ਤੇ ਮੈਂ ਕਰੀਬ 1:30 ਵਜੇ ਤੱਕ ਵੀ ਇਹਨਾਂ ਤੋਂ ਫੋਨ 'ਤੇ ਪਤਾ ਲੈਂਦਾ ਰਹਿੰਦਾ ਸੀ ਕਿ ਕਿਸ ਤਰ੍ਹਾਂ ਹੈ, ਕਿੰਨੀਆਂ ਕਾਕਾਂ ਲੱਗੀਆਂ, ਕਿਸ ਤਰ੍ਹਾਂ ਕੰਟਰੋਲ ਹੋਈ, ਕਿਹੜੀ ਵੱਡੀ ਲੱਗੀ। ਔਰ ਮੈਂ ਵੇਖਦਾ ਸੀ ਕਿ ਦੇਖੋ ਸਾਰੇ ਪਾਸੇ ਲੋਕ ਖੁਸ਼ੀਆਂ ਮਨਾ ਰਹੇ ਨੇ, ਪਟਾਕੇ ਚਲਾ ਰਹੇ ਨੇ, ਅਤੇ ਸਾਡੀ ਇਹ ਜਿਹੜੀ ਫੋਰਸ ਹੈ ਫਾਇਰ ਬ੍ਰਿਗੇਡ ਦੀ, ਇਹ ਲੋਕਾਂ ਨੂੰ ਬਚਾਉਣ 'ਚ ਲੱਗੀ ਹੋਈ ਹੈ, ਆਪਣੀ ਜ਼ਿੰਮੇਵਾਰੀ ਨਿਭਾਉਣ 'ਚ ਲੱਗੀ ਹੋਈ ਹੈ। ਇਹ ਹੈ ਆਪਣੀ ਡਿਊਟੀ ਲਈ ਡੈਡੀਕੇਸ਼ਨ, ਸਲੂਟ ਹੈ। ਹਾਦਸਾ ਵਾਪਰਿਆ, ਮੈਂ ਹਰੀ ਸਭਾ 'ਤੇ ਐਪਰੀਸ਼ੀਏਟ ਕਰਾਂਗਾ, ਸਾਡੇ ਕਮਿਸ਼ਨਰ ਸਾਹਿਬ ਦਾ ਰੋਲ ਵੀ ਬੜਾ ਅੱਛਾ ਰਿਹਾ, ਸਾਡੇ ਆਫੀਸਰਸ ਦਾ, ਚਾਹੇ ਉਹਨਾਂ ਦਾ ਸੰਬੰਧ ਇਸ ਡਿਊਟੀ ਨਾਲ ਡਾਇਰੈਕਟਲੀ ਸੀ ਜਾਂ ਨਹੀਂ ਸੀ, ਬਹੁਤ ਸਾਰੇ ਸਾਡੇ ਆਫੀਸਰਸ ਨੇ ਉੱਥੇ ਬੜਾ ਅੱਛਾ ਰੋਲ ਅਦਾ ਕੀਤਾ ਆਪਣੀ ਜ਼ਿੰਮੇਵਾਰੀ ਸਮਝ ਕੇ। ਲੇਕਿਨ ਇੱਕ ਗੱਲ ਮਨ 'ਚ ਆਉਂਦੀ ਹੈ ਕਿ ਸਾਨੂੰ ਇਹਨਾਂ ਦੇ ਕਾਰਨਾਂ ਨਾਲ ਜ਼ਰੂਰ ਝਾਤ ਮਾਰਨੀ ਚਾਹੀਦੀ ਹੈ, ਇਹ ਵੀ ਬੜੀ ਵੱਡੀ ਜ਼ਿੰਮੇਦਾਰੀ ਹੈ। ਗੁਰੂ ਸਾਹਿਬ ਦੀ ਹਾਜ਼ਰੀ ਹੈ, ਠੀਕ ਹੈ, ਕਮਿਸ਼ਨਰ ਸਾਹਿਬ ਹਾਲੇ ਇਸੇ ਸਾਲ ਹੀ ਸਾਡੇ ਕੋਲ ਆਏ ਸਨ, ਲੇਕਿਨ ਮੈਂ ਆਉਣ ਵਾਲੇ ਸਮੇਂ ਦੀ ਇਹ ਬੇਨਤੀ ਅਫਸਰਾਂ ਨੂੰ, ਸੰਬੰਧ ਅਫਸਰਾਂ ਨੂੰ, ਔਰ ਉਹਨਾਂ ਵੱਖ ਵੱਖ ਪਾਰਟੀਆਂ ਦੇ ਲੀਡਰ ਸਾਹਿਬਾਨ ਨੂੰ ਇਹ ਬੇਨਤੀ ਜ਼ਰੂਰ ਕਰਾਂਗਾ ਕਿ ਰੱਬ ਦਾ ਵਾਸਤਾ, ਜੇ ਇਹੋ ਜਿਹੇ ਕੰਮ ਕਰਨ ਲਈ ਸਟਾਫ 'ਤੇ ਦਬਾਅ ਨਾ ਪਾਇਆ ਕਰੋ ਜਿਹਦੇ ਨਾਲ ਕਿਸੇ ਦੀ ਜਾਨ ਜਾ ਸਕਦੀ ਹੋਵੇ, ਇਹੋ ਜਿਹੀਆਂ ਸਿਫਾਰਿਸ਼ਾਂ ਨਾ ਕਰਿਆ ਕਰੋ ਜਿਹਦੇ ਨਾਲ ਸਾਡਾ ਸਟਾਫ, ਫੀਲਡ ਸਟਾਫ ਜਾਂ ਅਫਸਰਾਂ ਵਾਇਲੇਸ਼ਨਸ ਤੋਂ ਅੱਖਾਂ ਬੰਦ ਕਰਨ ਲਈ ਮਜਬੂਰ ਹੋ ਜਾਣ, ਜਾਂ ਉਹ ਅਫਸਰਾਂ ਕਿਸੇ ਵੀ ਲਾਲਚ ਵੱਸ ਘੱਟੋ ਘੱਟ ਇਹੋ ਜਿਹਾ ਕੋਈ ਕੰਮ ਨਾ ਕਰਿਆ ਕਰ। ਰੱਬ ਦਾ ਵਾਸਤਾ ਜੇ ਤਰਸ ਕਰੋ, ਇਹ ਮਨੁੱਖੀ ਜਾਨ ਜਿਹੜੀ ਹੈ ਆਪਣੀ ਦਿੱਤੀ ਹੋਈ ਨਹੀਂ ਹੈ, ਇਹ ਅਕਾਲ ਪੁਰਖ ਦੀ ਬਖਸ਼ਿਸ਼ ਹੈ। 84 ਲੱਖ ਜੂਨਾਂ ਤੋਂ ਬਾਅਦ ਜਾ ਕੇ ਕਿਤੇ ਮਨੁੱਖਾ ਜਨਮ ਨਸੀਬ ਹੁੰਦਾ ਹੈ,
ਕਿਸੇ ਇਹ ਨਾ ਹੋਵੇ ਸਾਡੀਆਂ ਕਿਸੇ ਗੱਲਾਂ ਕਰਕੇ ਸਾਡੀਆਂ ਗਲਤੀਆਂ ਕਰਕੇ ਅਜਾਈ ਜਾਣਾ ਚਾਹੀਦਾ। ਇਸ ਗੱਲ ਤਾਂ ਜ਼ਰੂਰ ਅਸੀਂ ਸਾਡੇ ਗੁਰੂ ਵਿੱਚ ਕਰੀਏ। ਮੈਂ ਕਿਸੇ 'ਤੇ ਇਲਜ਼ਾਮ ਨਹੀਂ ਲਾਉਂਦਾ, ਲੇਕਿਨ ਇਹ ਸਾਡੀ ਇੱਕ ਸਮੁੱਚੀ ਜ਼ਿੰਮੇਵਾਰੀ ਹੈ ਮਾਨਵਤਾ ਵਾਸਤੇ। ਠੀਕ ਹੈ ਕਿ ਆਪਾਂ ਕੁਛ ਕਰ ਨਹੀਂ ਸਕਦੇ, ਮਨ ਵੀ ਭਰਿਆ ਕਿਉਂਕਿ ਉਹ ਹਾਦਸਾ ਜਿਹੜਾ ਉਹ ਦੇਖ ਕੇ ਹੀ ਉਹਦੇ ਬਾਰੇ ਸੋਚ ਕੇ ਹੀ ਰੋਣ ਤੇ ਖੜੇ ਹੁੰਦਾ ਕਿ ਪਤਾ ਨਹੀਂ ਅੰਦਰ ਕੀ ਕੁਛ ਛੱਡਿਆ ਹੋਵੇਗਾ ਉਹਨਾਂ ਵੀਰਾਂ ਨੇ। ਫਿਰ ਕਿਤੇ ਜਾ ਕੇ ਕਿਤੇ ਸਵਾਸ ਮੁੱਕੇ ਹੋਣੇ ਨੇ, ਬੜਾ ਜੂਝੇ ਹੋਣੇ ਨੇ ਆਪਣੇ ਆਪ ਨੂੰ ਬਚਾਉਣ ਲਈ ਵੀ, ਬੇਬਸ ਹੋ ਗਏ ਹੋਣਗੇ, ਪਤਾ ਨਹੀਂ ਕਿੱਥੇ ਕੋਈ ਦੱਬ ਗਿਆ ਹੋਣਾ ਹੈ, ਕਿੱਥੇ ਅੱਗ ਨਾਲ ਝੁਲਸ ਰਿਹਾ ਹੋਣਾ ਹੈ। ਉਸ ਚੀਜ਼ ਨੂੰ ਉਚਾਰ ਕੇ ਵੇਖਿਆ ਜਿਸ ਤਰ੍ਹਾਂ ਆਪਣਾ ਇਤਿਹਾਸ ਹੈ ਸ਼ਹੀਦੀਆਂ ਦਾ, ਇਸ ਤਰ੍ਹਾਂ ਗੱਲ ਵੀ ਕੀਤੀ ਗਈ ਵੀ ਜੇ ਕਿਤੇ ਅੱਜ ਆਪਾਂ ਉਹ ਸਰਹੰਦ ਦੀਆਂ ਨੀਹਾਂ ਦੇ ਵੱਲ ਕਿਤੇ ਅੱਖਾਂ ਬੰਦ ਕਰਕੇ ਧਿਆਨ ਲਾ ਕੇ ਵੇਖੀਏ ਤਾਂ ਰੌਬ ਤੇ ਖੜੇ ਹੁੰਦੇ ਨੇ ਕਿ ਬਾਕੀ ਇਸ ਤਰ੍ਹਾਂ ਹੋਇਆ ਚੜ੍ਹਦੀਆਂ ਤੇ ਚੜ੍ਹੇ ਗਏ, ਪਾਰਿਆਂ ਨਾਲ ਚੜਾਏ ਗਏ। ਅੱਜ ਅਸੀਂ ਸਿਰਫ ਉਹਨੂੰ ਜੇ ਥੋੜ੍ਹਾ ਜਿਹਾ ਅੰਤਰ ਧਿਆਨ ਹੋ ਕੇ ਵਿਚਾਰ ਕੇ ਵੇਖੀਏ, ਆਪਣੇ ਸਾਹਮਣੇ ਉਹ ਨਕਸ਼ਾ ਲਿਆ ਕੇ ਦੇਖੀਏ, ਮਹਿਸੂਸ ਕਰਕੇ ਦੇਖੀਏ, ਠੀਕ ਹੈ ਕਿ ਗੁਰੂ ਦੇ ਪਾਣੇ ਵਿੱਚ ਕੁਰਬਾਨੀਆਂ ਦੇ ਗਏ। ਇਸੇ ਤਰ੍ਹਾਂ ਹੀ ਸਾਡੇ ਵੀ ਜੋ ਪਰਿਵਾਰ ਦੇ ਅੰਦਰ ਸੀ ਗੁਰੂ ਅਸ਼ਿਆਨ ਸਾਹਿਬ ਆਪਣੀ ਜ਼ਿੰਮੇਦਾਰੀ ਆਪਣੀ ਡਿਊਟੀ ਨਿਭਾਉਣ ਦੇ ਵਿੱਚ ਸ਼ਹੀਦ ਹੋ ਗਏ। ਲੇਕਿਨ ਇਸ ਨੂੰ ਸਾਨੂੰ ਇੱਕ ਚੈਲੰਜ ਦੀ ਤਰ੍ਹਾਂ ਲੈ ਕੇ ਅੱਗੇ ਸੋਚਣਾ ਚਾਹੀਦਾ ਹੈ ਤਾਂ ਕਿ ਇਸ ਤਰ੍ਹਾਂ ਦੇ ਜੋ ਹਾਦਸੇ ਨੇ, ਮੈਂ ਆਪਣੇ ਸਮੇਂ 'ਚ ਵੀ ਚਾਹੇ ਆਪਣੀ ਸਰਕਾਰ ਦੇ ਸਮੇਂ 'ਚ ਵੀ ਮੈਂ ਮੰਤਰੀ ਸਾਹਿਬ 'ਤੇ ਬੜਾ ਜਾ ਕੇ ਲੜਦਾ ਵੀ ਰਿਹਾ ਕਿ ਸਾਡੇ ਕੋਲ ਸੀਮਤ ਸਾਧਨੇ, ਬਹੁਤ ਸਾਨੂੰ ਸਾਧਨਾਂ ਦੀ ਲੋੜ ਹੈ, ਸਾਨੂੰ ਮੁਹੱਈਆ ਕਰਵਾਏ ਜਾਣ। ਸਾਡੇ ਕੋਲ ਜਿਸ ਤਰ੍ਹਾਂ ਦੀਆਂ ਇੱਥੇ ਵੱਡੀਆਂ ਵੱਡੀਆਂ ਬਿਲਡਿੰਗਾਂ ਬਣ ਰਹੀਆਂ ਨੇ, ਉਹਨਾਂ ਦੇ ਜਿਹੜੀ ਅੱਗ ਚੰਨੀ ਦੇ ਕੇਸਿਸ ਹੁੰਦੇ ਨੇ ਉਹਨਾਂ ਨਾਲ ਜੂਝਣ ਲਈ ਸਾਡੇ ਕੋਲ ਬਹੁਤ ਕੁਛ ਚਾਹੀਦਾ ਹੈ। ਸਮੇਂ ਦੀ ਸਰਕਾਰ ਤੋਂ ਵੀ ਮੰਗ ਕਰਾਂਗਾ ਕਿ ਲੁਧਿਆਣਾ ਇੱਕ ਵੱਡਾ ਸ਼ਹਿਰ ਹੈ, ਇੰਡਸਟਰੀਅਲ ਟਾਊਨ ਹੈ, ਇਸ ਨੂੰ ਦੂਜੇ ਸ਼ਹਿਰਾਂ ਤੋਂ ਅਲੱਗਾ ਕਰਕੇ ਵੇਖਿਆ ਜਾਵੇ ਔਰ ਇੱਥੇ ਜੋ ਸਾਧਨ ਸਥਿਤੀ ਮੁਤਾਬਕ ਲੋੜੀਂਦੇ ਨੇ ਉਹ ਜ਼ਰੂਰ ਮੁਹੱਈਆ ਕਰਵਾਏ ਜਾਣ, ਚਾਹੇ ਸੈਂਟਰ ਸਰਕਾਰ ਤੋਂ ਡਿਜ਼ਾਸਟਰ ਮੈਨੇਜਮੈਂਟ ਦੇ ਅੰਦਰ ਗ੍ਰਾਂਟ ਲੈ ਕੇ, ਚਾਹੇ ਸਟੇਟ ਦੇ ਵੱਲੋਂ ਗ੍ਰਾਂਟ ਲੈ ਕੇ ਕੀਤਾ ਜਾਏ। ਲੇਕਿਨ ਇਹ ਬਹੁਤ ਜ਼ਰੂਰੀ ਹੈ। ਮੈਂ ਜ਼ਿਆਦਾ ਵਿਸਾਰ ਕਰਨਾ ਜ਼ਿਆਦਾ ਹੋਇਆ ਕਿਉਂਕਿ ਮਨ ਭਰਿਆ ਸਾਰੀਆਂ ਗੱਲਾਂ ਦੱਸੀਆਂ ਜਾ ਚੁੱਕੀਆਂ। ਰੈਪੀਟੇਸ਼ਨ ਮੈਂ ਕਰਨੀ ਜ਼ਰੂਰੀ ਨਹੀਂ ਸਮਝਦਾ। ਸਾਡੇ ਅਫਸਰਾਂ ਆਪਣੀ ਡਿਊਟੀ ਨਿਭਾ ਰਹੇ ਨੇ, ਮੈਨੂੰ ਇਸ ਗੱਲ ਦੀ ਪੂਰਨ ਤਸੱਲੀ ਹੈ। ਕਿਤੇ ਵੀ ਕੋਈ ਅੱਗੇ ਵੀ ਨਹੀਂ ਆਉਣ ਦੇਣਗੇ ਤਾਂ ਮੈਂ ਜਿੱਥੇ ਉਸ ਆਪਣੇ ਬਹੁਤ ਹੀ ਪਿਆਰੇ ਵੀਰ ਸ਼ਹੀਦ ਸੁਖਦੇਵ ਸਿੰਘ ਨੂੰ ਆਪਣੇ ਵੱਲੋਂ ਇਸ
ਸਮੂਹ ਸੰਗਤ ਵੱਲੋਂ ਜਿੱਥੇ ਸ਼ਰਧਾ ਸਤਿਕਾਰ ਭੇਟਣਾ ਅਤੇ ਆਈ ਸੰਗਤ ਦਾ ਪਰਿਵਾਰ ਵੱਲੋਂ ਤਹਿ ਦਿਲ ਦਾ ਧੰਨਵਾਦ ਕਰਦਾ ਜੋ ਤੁਸੀਂ ਅੱਜ ਵਰਕਿੰਗ ਡੇ ਦੇ ਬਾਵਜੂਦ ਐਡੀ ਵੱਡੀ ਗਿਣਤੀ ਦੇ ਵਿੱਚ ਪਹੁੰਚ ਕੇ ਪਰਿਵਾਰ ਦਾ ਦੁੱਖ ਬਤਾਇਆ ਕਿਰਤਾ ਕੀਤਾ ਹੈ। ਸਮੂਹ ਸੰਗਤਾਂ ਦਾ ਪਰਿਵਾਰ ਵੱਲੋਂ ਤਹਿ ਦਿਲ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਉਹਨਾਂ ਦੀ ਆਤਮਿਕ ਸ਼ਾਂਤੀ ਦੇ ਲਈ ਕੱਲ੍ਹ ਸੀੜੇ ਪਿੰਡ ਵਿਖੇ 1 ਤੋਂ 2 ਵਜੇ ਤੱਕ ਸ਼ਰਧਾਂਜਲੀ ਸਮਾਗਮ ਹੋਏਗਾ ਅਤੇ ਸਾਰੀਆਂ ਸੰਗਤਾਂ ਨੂੰ ਅਤੇ ਜਿੰਨੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਉਹਨਾਂ ਨੂੰ ਬੇਨਤੀ ਹੈ ਕਿ ਉਹ ਸ਼ਹੀਦ ਦੀ ਯਾਦ ਵਿੱਚ ਵੀ ਆਪਾਂ ਸਾਰਿਆਂ ਨੇ 2 ਮਿੰਟ ਹਾਜ਼ਰੀ ਜ਼ਰੂਰ ਲਵਾਉਣੀ ਹੈ। ਅਤੇ ਮੈਂ ਹੁਣ ਸਮਾਪਤੀ ਕਰਦਾ ਹੋਇਆ ਬੇਨਤੀ ਕਰਾਂਗਾ ਸਾਰੀ ਸੰਗਤ ਨੂੰ ਕਿ ਗੁਰੂ ਦਾ ਲੰਗਰ ਤਿਆਰ ਹੈ, ਚਾਹ ਦਾ ਲੰਗਰ ਤਿਆਰ ਹੈ, ਕੋਈ ਵੀ ਮੇਰਾ ਵੀਰ ਭੈਣ ਗੁਰੂ ਦਾ ਲੰਗਰ ਛਕੇ ਤੋਂ ਬਿਨਾਂ ਨਾ ਜਾਵੇ। ਅਤੇ ਅੰਤ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੰਘ ਸ਼ਹੀਦਾਂ ਵੱਲੋਂ ਸਾਰੀ ਸੰਗਤ ਦਾ ਜੀ ਆਇਆਂ ਜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਕੋਈ ਅਣਜਾਣੇ ਵਿੱਚ ਕਿਸੇ ਦੀ ਸ਼ਾਨ ਖਿਲਾਫ਼ ਕੁਝ ਕਿਹਾ ਗਿਆ ਹੋਵੇ, ਹੱਥ ਜੋੜ ਕੇ ਮਾਫ਼ੀ ਮੰਗਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।